ਸਾਂਝ ਪੰਜਾਬ ਦੀ ਚੈਨਲ ਦੇਖ ਰਹੇ ਦਰਸ਼ਕੋ, ਸਤਿ ਸ਼੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ। ਮੈਂ ਤੁਹਾਡਾ ਆਪਣਾ ਤਰਸੇਮ ਸਿੰਘ ਤਰਾਨਾ, ਮੇਰੇ ਨਾਲ ਮੇਰਾ ਕੈਮਰਾਮੈਨ ਲਖਵਿੰਦਰ ਬਾਬੂ ਅਠਵਾਲ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਦੀਨਾਨਗਰ ਦੇ ਨਾਲ ਲੱਗਦੇ ਪਿੰਡ ਰਾਮਪੁਰ ਵਿਖੇ। ਇਸ ਰਾਮਪੁਰ ਨੂੰ ਰਾਏਪੁਰ ਲਿਖਤੀ ਰੂਪ 'ਚ ਵੀ ਜਾਣਿਆ ਜਾਂਦਾ, ਉਂਝ ਬਾਹਰੀ ਰੂਪ 'ਚ ਇਹਨੂੰ ਰਾਮਪੁਰ ਕਿਹਾ ਜਾਂਦਾ। ਇੱਥੇ ਅਸੀਂ ਸੰਨ 47 ਦੀ ਵੰਡ ਦੇ ਹਵਾਲੇ ਨਾਲ ਗੱਲਬਾਤ ਕਰਾਂਗੇ ਦੋ ਬਜ਼ੁਰਗਾਂ ਨਾਲ। ਇੱਕ ਜਿਹੜੇ ਬਜ਼ੁਰਗ ਨੇ ਉਹ ਸਾਨੂੰ ਪਤਾ ਲੱਗਾ ਸੀਗਾ ਕਿ ਸ਼ਿਵ ਰਾਮ ਨੇ, ਜਿਹੜੇ ਇੱਥੋਂ ਦੇ ਰਹਿਣ ਵਾਲੇ ਨੇ, ਔਰ ਉਹਨਾਂ ਨਾਲ ਗੱਲਬਾਤ ਕਰਾਂਗੇ ਉਸ ਵੇਲੇ ਇਸ ਪਿੰਡ ਦਾ ਮਾਹੌਲ ਕੀ ਸੀਗਾ। ਉਸ ਤੋਂ ਬਾਅਦ ਲਾਜਪਤ ਰਾਏ ਨੇ, ਜਿਹੜੇ ਪਾਕਿਸਤਾਨ ਵਾਲੇ ਪਾਸਿਓਂ ਲਹਿੰਦੇ ਪੰਜਾਬ 'ਚੋਂ ਸੰਨ 47 ਦੀ ਚੰਦਰੀ ਵੰਡ ਵੇਲੇ ਉੱਜੜ ਪੁੱਜੜ ਕੇ ਇੱਧਰਲੇ ਬੰਨੇ ਆਏ ਸੀਗੇ, ਉਹਨਾਂ ਦੇ ਘਰ ਜਾਵਾਂਗੇ, ਉਹਨਾਂ ਨਾਲ ਗੱਲ ਕਰਾਂਗੇ। ਇਹਦੇ ਮੇਰੇ ਨਾਲ ਖੜ੍ਹੇ ਨੇ ਇੱਥੋਂ ਦੇ ਜਿਹੜੇ, ਇਹ ਵੀ ਉੱਧਰਲੇ ਪਾਸਿਓਂ ਆਏ ਨੇ। ਇਹਦੇ ਨਾਲ ਨਾਲ ਲੱਗਦੇ ਕਿਹੜੇ ਪਿੰਡ ਨੇ ਜੀ? ਪਿੰਡ ਰਾਏਪੁਰ ਦੇ ਜੀ। ਹਾਂਜੀ, ਰਾਏਪੁਰ ਦੇ ਲੱਗ ਲੱਗੇ ਪਹਿਲੇ ਪੱਛਮ ਵੱਲ ਬ੍ਰਾਹਮਪੁਰ, ਅੱਛਾ, ਰੰਗੜ ਪਿੰਡੀ, ਫਿਰ ਆਪਣੇ ਉੱਤਰ ਵੱਲ ਆ ਗਿਆ ਦੋਦਮਾ, ਦੋਦਮਾ ਦੇ ਅੱਗੇ ਆ ਜਾਓ ਤੁਸੀਂ ਬੰਠਵਾਲ ਚੜ੍ਹਦੇ ਪੰਨੇ, ਬੰਠਵਾਲਾ, ਬੰਠਵਾਲ ਦੇ ਨਾਲ ਹੀ ਇਸੇਪੁਰ ਚੜ੍ਹਦੇ ਪੰਨੇ, ਇਸੇਪੁਰ ਤੋਂ ਅੱਗੇ ਆ ਗਿਆ ਮਸਰਾਲਾ, ਮਸਰਾਲੇ ਦੇ ਨਾਲ ਹੀ ਮਿਆਣੀ, ਮਿਆਣੀ ਦੇ ਨਾਲ ਹੀ ਆਪਣੇ ਦੱਖਣ ਵਾਲੇ ਪਾਸੇ ਆਪਣੇ ਆ ਗਿਆ ਪਛਿਆਲ, ਪਛਿਆਲਾਂ ਦੇ ਨਾਲ ਹੀ ਕੋਠੇ ਮਜੀਠੀ, ਇਹਦੇ ਆਲ ਦਾ ਰਾਊਂਡ ਪਿੰਡ ਨਾ ਜੀ ਸਾਡੇ। ਠੀਕ ਠੀਕ, ਇਹਦੇ ਨਾਲ ਪੈਣੇ। ਆਓ ਚਲੀਏ ਹੁਣ ਬਜ਼ੁਰਗਾਂ ਦੇ ਘਰ, ਉਹਨਾਂ ਨੂੰ ਮਿਲਦੇ ਜੀ। ਇਹ ਹੁਣ ਤੁਸੀਂ ਜੋ ਦੇਖ ਰਹੇ ਹੋ ਇਹ ਹੈ ਪਿੰਡ ਰਾਮਪੁਰ ਦਾ ਬਾਹਰੀ ਦ੍ਰਿਸ਼। ਪਿੰਡ ਰਾਮਪੁਰ ਦੇ ਚੜ੍ਹਦੇ ਬਣੇ ਜਿਹੜਾ ਉਹ ਮੰਦਰ ਦਾ ਦ੍ਰਿਸ਼ ਹੈ। ਇਹ ਜਿਹੜਾ ਪਿੰਡ ਹੈ ਵਿੱਚ ਹੁਣ ਹਿੰਦੂ ਭਾਈਚਾਰੇ ਦੇ ਲੋਕ ਜ਼ਿਆਦਾ ਗਿਣਤੀ 'ਚ ਵੱਸਦੇ ਨੇ, ਅਤੇ ਦੱਸਦੇ ਨੇ ਕਿ ਸੰਨ 47 ਦੀ ਵੰਡ ਵੇਲੇ ਪਹਿਲਾਂ ਇੱਥੇ ਸਿੱਖ ਕਮਿਊਨਿਟੀ ਦਾ ਸਿੱਖ ਪਰਿਵਾਰ ਕੋਈ ਨਹੀਂ ਸੀ ਰਹਿੰਦਾ, ਹੁਣ ਕੋਈ 5 ਤੋਂ 10 ਪਰਿਵਾਰ ਜਿਹੜੇ ਨੇ ਇਸ ਪਿੰਡ 'ਚ ਰਹਿੰਦੇ ਨੇ। ਇਹ ਪਿੰਡ ਸਾਰਾ ਪੱਕਾ ਹੋ ਗਿਆ, ਬੜਾ ਮੋਹ ਮੁਹੱਬਤ ਵੰਡਣ ਵਾਲਿਆਂ ਲੋਕਾਂ ਦਾ ਇਹ ਪਿੰਡ ਆ। ਅਤੇ ਇਸ ਪਿੰਡ ਦੇ ਵਿੱਚ ਦੇ ਲਹਿੰਦੇ ਪਾਸੇ ਆ ਜਿਹੜੇ ਅਕਬਰੀ ਮਸੀਦ ਵੀ ਆ, ਮਸਜਿਦ ਆ, ਜਿੱਥੇ ਗੁੱਜਰ ਭਾਈਚਾਰੇ ਦੇ ਲੋਕ ਜਿਹੜੇ ਆ ਉਹ ਹਰ ਜੁੰਮੇ ਸ਼ੁੱਕਰਵਾਰ ਨੂੰ ਆਣ ਕੇ ਉੱਥੇ ਪੜ੍ਹਦੇ ਨੇ, ਨਮਾਜ਼ ਅਦਾ ਕਰਦੇ ਨੇ। ਇਹ ਪਿੰਡ ਸਾਰਾ ਪੱਕਾ ਹੋ ਗਿਆ, ਬੜਾ ਹਰਿਆਵਲ ਵਾਲਾ ਪਿੰਡ ਆ ਇਹ, ਹਰਿਆ ਭਰਿਆ ਚਾਰ ਚਫੇਰਾ ਇਸ ਪਿੰਡ ਦਾ ਹੈਗਾ, ਅਤੇ ਬੜਾ ਖੁੱਲ੍ਹੇ ਡੁੱਲਾ ਪਿੰਡ ਹੈਗਾ। ਹੁਣ ਅਸੀਂ ਖੜ੍ਹੇ ਹੈਗੇ ਹਾਂ ਪਿੰਡ ਰਾਮਪੁਰ ਦੇ ਲਹਿੰਦੇ ਪਾਸੇ ਵਾਲੇ ਬੰਨ। ਇਹ ਪਿੰਡ ਤੋਂ ਬਾਹਰ ਬਾਹਰ ਕੋਈ 5-4 ਸਦੀਆਂ ਪੁਰਾਣੀ ਮਸਜਿਦ ਆ, ਬੜੀ ਪੁਰਾਤਨ, ਜਿਹਨੂੰ ਇਹ ਪਿੰਡ ਵਾਲੇ ਦੱਸ ਰਹੇ ਸਨ ਕਿ ਇਹਨੂੰ ਅਕਬਰੀ ਮਸਜਿਦ ਕਹਿੰਦੇ ਆ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਹੁਣ ਇਹ ਮਸਜਿਦ ਨਾ ਉੱਤੇ ਕੋਈ ਲਿਖਿਆ ਹੋਇਆ ਵਾ, ਉਰਦੂ ਭਾਸ਼ਾ ਸ਼ਾਇਦ ਸਾਡੀ ਸਮਝ 'ਤੇ ਨਹੀਂ ਆ ਸਕਦੀ, ਨਾ ਮੈਨੂੰ ਇਸ ਬਾਰੇ ਪੜ੍ਹਿਆ ਜਾ ਸਕਦਾ ਮੇਰੇ ਕੋਲ ਕੀ ਇਹ ਲਿਖਿਆ ਹੈਗਾ। ਅਤੇ ਇਸ ਕਰਕੇ ਇਹਦੀ ਬੜੀ ਸੇਵਾ ਸੰਭਾਲ ਪਿੰਡ ਵਾਲਿਆਂ ਕੀਤੀ ਹੈ। ਇੱਥੇ ਮੁਸਲਮਾਨ ਭਾਈਚਾਰੇ ਦਾ ਪਰਿਵਾਰ ਨਾ ਹੋਣ ਕਰਕੇ ਇਹ ਬੜਾ ਉਜਾੜਾ ਜਿਹਾ ਪੈ ਗਿਆ ਸੀਗਾ। ਹੁਣ ਇਸ ਇਲਾਕੇ ਜਿਹੜੇ ਗੁੱਜਰ ਪਰਿਵਾਰ ਰਹਿੰਦੇ ਨੇ ਮੁਸਲਮਾਨ, ਉਹ ਪਿੰਡ ਵਾਲੇ ਦੱਸ ਰਹੇ ਸਨ ਵੀ ਇਹ ਇਹਦੀ ਸੇਵਾ ਸੰਭਾਲ ਹੁਣ ਉਹ ਕਰਦੇ ਨੇ, ਅਤੇ ਹਰ ਸ਼ੁੱਕਰਵਾਰ ਦੇ ਦਿਨ ਜੁੰਮੇ ਦੇ ਦਿਨ ਇੱਥੇ ਆਉਂਦੇ ਨੇ, ਉਸ ਦਿਨ ਇੱਥੇ ਨਮਾਜ਼ ਅਦਾ ਕਰਦੇ ਨੇ। ਇਹ ਪਿੰਡ ਵਾਲੇ ਜਾਂ ਇਲਾਕੇ ਜਿਹੜਾ ਨਾਲ ਲੱਗਦਾ ਪਿਛਲੇ ਬੰਨੇ ਪਿੰਡ ਹੈਗਾ, ਇਹ ਬੜਾ ਵੱਡਾ ਸ਼ਹਿਰ ਹੈ ਬਹਿਰਾਮਪੁਰ, ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਇਸ ਜਗ੍ਹਾ ਨੂੰ ਦੀ ਧਾਰਮਿਕ ਜਾਂ ਰੱਬ ਦਾ ਘਰ ਸਮਝ ਕੇ ਇਹਦੀ ਸੰਭਾਲ ਕੀਤੀ ਹੈ, ਜੇ ਸਦਕਾ ਇਹ ਸਦੀਆਂ ਪੁਰਾਣੀ ਮਸਜਿਦ ਜਿਹੜੀ ਆ ਜਿਉਂ ਦੀ ਤਿਉਂ ਖੜ੍ਹੀ ਆ ਔਰ ਬੜੀ ਮਜ਼ਬੂਤ ਹੈਗੀ ਹੈ। ਇਹ ਪਿੰਡ ਦੇ ਰਾਮਪੁਰ ਅਤੇ ਬਹਿਰਾਮਪੁਰ ਦੇ ਅੱਧ ਦੇ ਸੈਂਟਰ 'ਚ ਪੈਂਦੀ ਹੈ ਇਹ ਮਸਜਿਦ, ਅਤੇ ਬੜੀ ਸੁੰਦਰ ਨਕਾਸ਼ੀ ਕੀਤੀ ਹੋਈ ਆ। ਅਤੇ ਅੱਜ ਹੁਣ ਇਸ ਵੇਲੇ ਇੱਥੇ ਕੋਈ ਨਾ ਹੋਣ ਕਰਕੇ ਅੰਦਰ ਦਾ ਅਸੀਂ ਦ੍ਰਿਸ਼ ਜਿਹੜਾ ਉਹ ਨਹੀਂ ਦਿਖਾ ਸਕੇ, ਉਂਝ ਇਹਦੀ ਸੇਵਾ ਸੰਭਾਲ ਬੜੀ ਵਧੀਆ ਤੌਰ 'ਤੇ ਬੜੇ ਮਜ਼ਬੂਤ ਨੇ। ਅਤੇ ਇੱਥੇ ਦੱਸਦੇ ਮੇਲਾ ਵੀ ਲੱਗਦਾ ਇੱਕ, ਅਤੇ ਉਹ ਮੇਲੇ ਦੇ ਵਿੱਚ ਸਾਰੇ ਮਜ਼ਹਬਾਂ ਦੇ ਲੋਕ ਬੜੇ ਵੱਡੀ ਗਿਣਤੀ 'ਚ ਸ਼ਿਰਕਤ ਕਰਦੇ ਆ। ਹੁਣ ਅਸੀਂ ਖੜ੍ਹੇ ਹਾਂ ਰਾਮਪੁਰਾ ਪਿੰਡ ਦੇ ਬਾਹਰਲੇ ਬੰਨੇ, ਜਿੱਥੇ ਇਹ ਬਾਪੂ ਜੀ ਨਾਲ ਆਏ ਨੇ ਸਾਨੂੰ ਦੱਸਣ ਵਾਸਤੇ ਕਿ ਜਿੱਥੇ ਇਹ ਕੰਜਰਾਂ ਦਾ ਬਾਗ ਸੀਗਾ,
ਇਹਦੀ ਇੱਕ ਤਾਂ ਉਹ ਸੜਕ ਹੈਗੀ ਆ ਜਿਹੜੀ ਉਸ ਟਾਈਮ ਸੰਨ 47 ਦੀ ਵੰਡ ਵੇਲੇ ਦੀਨਾਨਗਰ ਤੋਂ ਸਿੱਧੀ ਪਿੰਡ ਨੂੰ ਆਉਂਦੀ ਸੀ, ਇਹ ਕੱਚੀ ਸੜਕ ਸੀ ਉਹ ਵੇਲੇ, ਅਤੇ ਇੱਕ ਹੈਗੀ ਉਸ ਤੋਂ ਬਾਅਦ 'ਚ ਦੂਜੀ ਸੜਕ ਹੈਗੀ ਇਹ ਵੀ ਦੀਨਾਨਗਰ ਨੂੰ ਜਾਂਦੀ ਹੈਗੀ, ਅਤੇ ਇਹਦੇ ਸੈਂਟਰ 'ਚ ਦੱਸਦੇ ਨੇ ਬਾਗ ਸੀਗਾ। ਦੱਸੋ ਬਾਗ ਕਿੱਥੇ ਜੇ ਸੀਗਾ? ਇਹ ਬਾਗ ਹੈ ਜੀ, ਇਹ ਜਿੱਥੇ ਕੰਜਰਾ ਦਾ ਤਕੀਆ ਨਾ ਖੂਹ ਸੀ, ਉਹ ਤਕੀਆ ਕਿੱਥੇ ਜੇ ਸੀਗਾ? ਇਹੋ ਹੀ ਲਾਗੇ ਲਾਗੇ ਖੂਹ ਸੀਗਾ, ਹੁਣ ਤਾਂ ਸਾਰਾ ਇਹ ਕੱਟਿਆ ਵੱਡਿਆ ਗਿਆ। ਉਜਾੜਾ ਥੱਲੇ ਖੂਹੀ ਵੀ ਇੱਕ ਹੈ, ਇੱਕ ਖੂਹੀ ਵੀ ਸੀਗੀ, ਇੱਕ ਖੂਹੀ ਵੀ ਸੀਗੀ, ਤੇ ਇਹ ਸਾਰਾ ਕੋਈ ਬਾਗ ਜਿਹੜਾ ਕੱਟਿਆ ਗਿਆ ਆ, ਤੇ ਹੁਣ ਇਹੋ ਜਿਹੇ ਖੇਤੀਬਾੜੀ ਦਾ ਇੱਥੇ ਸਾਰਾ ਬੜਾ ਵੱਡੀ ਪੱਧਰ 'ਤੇ ਹੋ ਰਿਹਾ, ਜ਼ਮੀਨ ਬੜੀ ਉਪਜਾਊ ਬਣ ਗਈ ਆ। ਅਤੇ ਆਹ ਜਿਹੜਾ ਕੋਈ ਥੋੜ੍ਹਾ ਤੁਸੀਂ ਹੋਰ ਦੇਖ ਰਹੇ ਨਾ, ਜਿਹੜੇ ਇਹਦੇ ਪ੍ਰੋਫੈਸਰ ਜਿਹਦੇ ਮੰਨੇ ਖੜ੍ਹੇ ਨੇ, ਇਹ ਵੀ ਸਾਰਾ ਉਹ ਤਕੀਏ ਦੇ ਬਾਹਰਲਾ ਬੰਨਾ ਜਿਹੜਾ ਸੀਗਾ ਨਾ, ਇਹ ਘਾਹ ਫੂਸ ਜਿਹਾ ਹੋ ਗਿਆ ਪਿਆ, ਜੇ ਇਹ ਬਾਤ ਜਗ੍ਹਾ ਹੈਗੀ ਆ, ਇਹ ਉਸ ਟਾਈਮ ਵੀ ਅੱਜ ਤੱਕ ਪਈ ਹੈ। ਅਤੇ ਬਾਪੂ ਜੀ, ਜਿਹੜਾ ਇਹ ਤੋਂ ਬਾਅਦ ਫਿਰ ਜਿਹੜਾ ਜਿਹੜਾ ਗਾਂਹ ਜਾਂਦੀ ਸੀ ਮਸਜਿਦ, ਉਹ ਕਿੱਥੇ ਬੰਨੀ ਸੀਗੀ? ਮਸਜਿਦ ਮਸਜਿਦ ਜਿਹੜੀ ਹੈ ਬਹੁਤ ਡੂੰਗੀ ਸੀਗੀ, ਉਥੋਂ ਲੈ ਕੇ ਇਧਰ ਨੂੰ ਉੱਤੇ ਨੂੰ, ਤੇ ਇਹ ਸਾਰਾ ਬਾਗ ਸੀਗਾ। ਇਹ ਕੰਜਰਾਂ ਦਾ ਬਾਗ ਬਣਦਾ ਸੀਗਾ, ਇਹ ਸਾਰੀ ਜ਼ਮੀਨ ਥੱਲੇ ਜਿਹੜੀ ਨਾ ਉਹ ਢਾਬ ਹੀ ਸੀਗੀ, ਬਹੁਤ ਡੂੰਗੀ ਸੀਗੀ। ਹਾਂਜੀ, ਤੇ ਜਦੋਂ ਦਾ ਕੰਜਰਾਂ ਦਾ ਬਾਗ ਵੱਢਿਆ ਗਿਆ ਆ, ਉਦੋਂ ਤੋਂ ਬੜੀ ਉੱਚੀ ਹੋ ਗਈ ਆ, ਇਹ ਵੀ ਜ਼ਮੀਨ ਬੜੀ ਉੱਚੀ ਸੀਗੀ। ਢਾਬ ਪੂਰੀ ਗਈ? ਢਾਬ ਪੂਰੀ ਗਈ ਆ, ਹਾਂ ਢਾਬ ਪੂਰੀ ਗਈ ਆ, ਕਿਉਂਕਿ ਇੱਥੋਂ ਵੀ ਪੰਜ ਪੰਜ ਚਾਰ ਚਾਰ ਫੁੱਟ ਜ਼ਮੀਨ ਉੱਧਰ ਨੂੰ ਚੱਲ ਗਈ ਆ। ਅੱਛਾ ਜੀ, ਅਤੇ ਇੱਧਰਲੇ ਬੰਨੇ ਇਹ ਜਿਹੜਾ ਉਸ ਟਾਈਮ ਕੀ ਜ਼ਮੀਨ ਸੀ? ਇਹ ਬੰਨੇ 2-2.5 ਕਿੱਲੇ ਜ਼ਮੀਨ ਇੱਧਰ ਨੂੰ ਜ਼ਮੀਨ ਸੀਗੀ, ਜਿਹੜਾ ਸਾਡਾ ਪਿੰਡ ਸੀ ਨਾ, ਇੱਥੋਂ 2-2.5 ਕਿੱਲੇ ਪਿੱਛੇ ਸੀਗਾ। ਅੱਛਾ, ਅਤੇ ਛੋਟਾ ਪਿੰਡ ਸੀਗਾ, ਉਦੋਂ ਵੱਧ ਤੋਂ ਵੱਧ 200 ਕੁ ਪਰਿਵਾਰ ਹੁੰਦਾ ਰਿਹਾ। ਅਤੇ ਹੁਣ ਇਹ ਹੋਲੇ ਇਸ ਵੇਲੇ ਕੋਈ 1000 ਦੇ ਉੱਤੇ ਪਰਿਵਾਰ ਹੋਣਾ, 1000 ਪਰਿਵਾਰ। ਹਾਂਜੀ ਹਾਂਜੀ, ਅਤੇ ਹੁਣ ਇਹ ਸਿੱਖ ਪਰਿਵਾਰ ਕਿੰਨੇ ਕੁ ਵੱਸਦੇ ਇੱਥੇ? ਇਹ ਤਾਂ 7-8 ਘਰ ਨੇ ਹੁਣ, ਅਜੇ ਹੁਣ ਪਾਕਿਸਤਾਨ ਤੋਂ ਪਹਿਲਾਂ ਇੱਥੇ ਕੋਈ ਸਿੱਖ ਨਹੀਂ, ਕੋਈ ਸਿੱਖ ਨਹੀਂ ਸੀ, ਕੋਈ ਦੂਸਰੀ ਬਰਾਦਰੀ ਨਹੀਂ ਸੀ, ਇੱਕ ਆਰੀਆ ਬਰਾਦਰੀ ਸੀਗੀ, ਇੱਕ ਮਾਸਾ ਬਰਾਦਰੀ ਸੀ, ਇੱਕ ਆਪਣੇ ਮੁਸਲਮਾਨ ਭਾਈਚਾਰੇ ਲੋਕ। ਹਾਂਜੀ, ਹੁਣ ਇੱਥੇ ਮਤਲਬ ਜਿਹੜੇ ਕੋਈ 7-10 ਦੇ ਕਰੀਬ ਜਿਹੜੇ ਸਿੱਖ ਪਰਿਵਾਰ ਰਹਿੰਦੇ ਆ। ਹਾਂਜੀ ਹਾਂਜੀ, ਠੀਕ। ਇੱਥੇ ਜਿਹੜਾ ਹੁਣ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਇੱਥੇ ਹੈ ਨਹੀਂ, ਵੈਸੇ ਉੱਧਰ ਕਲੋਨੀ ਬਣੀ ਆ ਸਾਡੀ, ਚੜ ਆਪਣੇ ਲਹਿੰਦੇ ਪਾਸੇ, ਉੱਥੇ ਗੁਰਦੁਆਰੇ ਦੀ ਜਗ੍ਹਾ ਛੱਡੀ ਆ, ਛੱਡੀ ਹੋਈ ਤੋਂ ਗੁਰਦੁਆਰਾ ਚਾਲੂ ਕੀਤੇ ਦਾ। ਠੀਕ, ਹਾਂਜੀ ਹਾਂਜੀ। ਹੁਣ ਇਸ ਵੇਲੇ ਖੜ੍ਹੇ ਹਾਂ ਅਸੀਂ ਹਾਂ ਪਿੰਡ ਰਾਮਪੁਰ ਦੇ ਦੱਖਣ ਬਾਈ 'ਚ। ਇਹ ਬਜ਼ੁਰਗ ਇੱਥੇ ਦੱਸ ਰਹੇ ਸਨ ਕਿ ਇਹ ਉਹ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਹੋ ਨਾ ਇੱਧਰਲੇ ਬੰਨੇ, ਤੁਸੀਂ ਹੁਣ ਜਿਹਦੇ ਨੂੰ ਤੁਹਾਨੂੰ ਤੁਸੀਂ ਦੇਖ ਰਹੇ ਹੋ, ਇਹ ਹੈ ਦੱਖਣ ਬਾਈ। ਇੱਥੇ ਦੱਸਦੇ ਆ ਵੀ ਵੱਡੇ ਬੂਟੇ ਸੀਗੇ, ਦਰਖਤ ਸੀਗੇ, ਮਸਜਿਦ ਅਗਲੇ ਬੰਨੇ ਜਾ ਕੇ ਮਸਜਿਦ ਸੀਗੀ ਇੱਥੇ ਮੁਸਲਮਾਨ ਭਾਈਚਾਰੇ ਦਾ, ਇੱਥੇ ਪਰਿਵਾਰ ਨਾ ਹੋਣ ਕਰਕੇ 47 ਦੀ ਵੰਡ ਤੋਂ ਬਾਅਦ ਤੇ ਇਹ ਸਾਰਾ ਫਿਰ ਡਿੱਗ ਪਈ, ਢੱਠ ਗਈ ਸੀਗੀ, ਤੇ ਇਹ ਉਸ ਤੋਂ ਬਾਅਦ ਫਿਰ ਇੱਧਰਲੇ ਬੰਨੇ ਮਸਜਿਦ ਦਾ ਕੋਈ ਵਜੂਦ ਰਿਹਾ ਨਹੀਂ। ਇਸ ਤੋਂ ਬਾਅਦ ਤੁਸੀਂ ਆ ਜਿਹੜਾ ਇੱਧਰ ਨੇ ਤੁਸੀਂ ਹੁਣ ਤੁਸੀਂ ਦੇਖ ਰਹੇ ਹੋ, ਇਹ ਦੱਸ ਰਹੇ ਇਹ ਕਿਹਦਾ ਘਰ ਸੀ? ਲੰਬੜ ਦਾ, ਲੰਬੜ ਕਾਦਰ ਦਾ ਪਰੇ ਇਹ ਘਰ, ਇਹ ਲਾਤੇ ਦਾ ਘਰ ਸੀ, ਇਹ ਲਾਤੇ ਦਾ ਘਰ, ਇਹ ਹੋਟਲਾ ਜਿਹੜਾ ਤੁਸੀਂ ਦੇਖ ਰਹੇ ਹੋ, ਕਿਉਂਕਿ ਲੰਬਾ ਸਮਾਂ 70 ਸਾਲ ਦਾ ਪੀ ਗਿਆ, ਬਹੁਤ ਕੁਝ ਬਦਲ ਗਿਆ, ਬੜੀ ਕੋਈ ਤਰੱਕੀ ਹੋ ਗਈ ਆ, ਅਤੇ ਉਹ ਕੋਈ ਪੁਰਾਣੇ ਇੱਥੇ ਖੰਡਰਾਤ ਵੀ ਨਹੀਂ ਰਹਿ ਗਏ, ਅਤੇ ਹੁਣ ਤਾਂ ਪੱਕਾ ਸਭ ਸੜਕ 'ਤੇ ਖੜ੍ਹੇ ਹਾਂ ਅਸੀਂ। ਹਾਂ, ਇਹ ਪੁਰਾਣੀ ਜਿਹੜੀ ਬਹਿਰਾਮਪੁਰ ਨੂੰ ਗਾਂਹ ਜਾਂਦੀ ਨਾ ਸੜਕ ਦੱਖਣ ਬਾਈ ਦੇ ਲੰਘ ਕੇ, ਇਹ ਉੱਥੇ ਖੜ੍ਹੇ ਹਾਂ ਜੀ ਅਸੀਂ। ਅਤੇ ਆਹ ਜਿਹੜੇ ਹੁਣ ਅਸੀਂ ਪਹੁੰਚ ਗਏ ਹਾਂ ਬਾਪੂ ਸੇਵਾ ਰਾਮ ਹੁਣਾਂ ਕੋਲ। ਇਹਨਾਂ ਨਾਲ ਹੀ 47 ਦੀ ਵੰਡ ਵੇਲੇ ਦੇ ਗੱਲਬਾਤ ਕਰਦੇ ਹਾਂ। ਇਹ ਇਸੇ ਪਿੰਡ ਦੇ ਰਹਿਣ ਵਾਲੇ ਨੇ, ਅਤੇ ਉਸ ਟਾਈਮ ਇਹਨਾਂ ਦੀ ਉਮਰ ਕੋਈ 20-25 ਸਾਲ ਹੋਣ ਕਰਕੇ ਇਹਨਾਂ ਨੂੰ ਸਾਰਾ ਪਿੰਡ ਦਾ ਪੂਰਾ ਪਤਾ ਆ, ਅਤੇ ਗੱਲ ਕਰਦੇ ਹਾਂ ਬਾਪੂ ਜੀ ਨਾਲ। ਬਾਪੂ ਜੀ ਕੋਲ ਸੁਣਦੇ ਹਾਂ ਕਿ ਕਿਵੇਂ ਕੀ ਕਿਹੋ ਜਿਹਾ ਦੇਖਿਆ। ਬਾਪੂ ਜੀ, ਤੁਹਾਡਾ ਪਿੰਡ ਕੀ ਆ? ਪਿੰਡ ਸਾਡਾ ਜੀ ਰਾਮਪੁਰ। ਰਾਮਪੁਰ, ਅਤੇ ਤੁਹਾਡਾ ਨਾਂ? ਸੇਵਾ ਰਾਮ। ਸੇਵਾ ਰਾਮ। ਤੁਹਾਡੇ ਪਿਤਾ ਜੀ ਦਾ ਨਾਂ? ਭਗਤ ਰਾਮ। ਭਗਤ ਰਾਮ ਜੀ, ਹਾਂ। ਅਤੇ ਇਹ ਜਦੋਂ
ਸਨ 47 ਦੀ ਵੰਡ ਦੇ ਜਾੜੇ ਪਏ ਨੇ, ਉਦੋਂ ਤੁਹਾਡੀ ਉਮਰ ਕਿੰਨੀ ਸੀ? ਉਦੋਂ ਮੇਰੀ ਉਮਰ ਹੈ ਸੀ 25 ਸਾਲ ਦੀ। 25 ਸਾਲ? ਹਾਂ। ਇਹਦਾ ਮਤਲਬ ਤੁਹਾਡੀ ਉਦੋਂ ਵਿਆਹ ਵੀ ਹੋਇਆ, ਸ਼ਾਦੀ ਹੋਈ ਸੀ? ਵਿਆਹ ਹੋਇਆ ਦਾ ਮੇਰਾ। ਅੱਛਾ, ਤੁਹਾਡਾ ਵਿਆਹ ਹੋਇਆ ਸੀਗਾ। ਹਾਂ। ਅਤੇ ਜਦੋਂ ਇਹ ਉਜਾੜੇ ਪਏ ਨੇ, ਹਾਂਜੀ, ਅਤੇ ਉਸ ਤੋਂ ਪਹਿਲਾਂ ਪਹਿਲਾਂ ਇਸ ਪਰਿਵਾਰ ਦੇ ਵਿੱਚ, ਇਸ ਪਿੰਡ ਦੇ ਵਿੱਚ ਕਿਹੜੀਆਂ ਕਿਹੜੀਆਂ ਬਰਾਦਰੀਆਂ ਲੋਕ ਰਹਿੰਦੇ ਸੀਗੇ? ਇਹਦੇ ਵਿੱਚ ਰਾਣੀ ਰਹਿੰਦੇ ਸੀ ਅਤੇ ਰੰਗੜ ਵੀ ਰਹਿੰਦੇ ਸੀ। ਅੱਛਾ। ਰਾਜਪੂਤ, ਰੰਗੜ ਰਾਜਪੂਤ। ਰੰਗੜ ਰਾਜਪੂਤ ਸੀ? ਹਿੰਦੂ ਨਹੀਂ, ਮੁਸਲਮਾਨ ਮੁਸਲਮਾਨ ਸੀਗੇ। ਹਾਂ। ਅੱਛਾ। ਅਤੇ ਸਾਈਆਂ ਦੇ ਵੀ ਘਰ 3-4 ਹੈ ਸੀ। ਅੱਛਾ। ਅਤੇ ਮਹਾਰਸ਼ਾਂ ਦੇ ਵੀ ਹੈ ਸੀ 10-15। ਅੱਛਾ। ਤੇ ਆਰੀਆਂ ਦੇ ਵੀ ਹੈ ਸੀ 8-10। ਆਰੀਆਂ ਦੇ ਘਰ ਸੀ। ਅੱਛਾ, ਤੁਸੀਂ ਜਿਹੜੇ ਮੁਸਲਮਾਨ ਪਰਿਵਾਰ ਸੀ, ਉਹ ਕਿਹੜੀ ਨਾਂ ਸੀ ਉਹਨਾਂ ਦੇ? ਉਹਨਾਂ ਦੇ ਕਿਹੜੇ ਪਰਿਵਾਰ? ਜਿਹੜੇ ਮੁਸਲਮਾਨ ਪਰਿਵਾਰ ਇੱਥੇ ਰਹਿੰਦੇ ਸੀ, ਹਾਂ, ਉਹ ਕਿਹੜੀ ਬਰਾਦਰੀ ਰਹਿੰਦੀ ਸੀ ਅਤੇ ਉਹ ਨਾਂ ਕੀ ਨੇ ਉਹਨਾਂ ਦੇ? ਉਹਨਾਂ ਦੇ ਨਾਂ ਲਾਤਾ ਸੀ, ਇੱਕ ਕਾਦਰ ਸੀ, ਕਾਦਰ ਦਾ ਭਰਾ ਇੱਕ ਮੰਦ ਸੀ। ਅੱਛਾ। ਇਹ ਰਹਿੰਦੇ ਸੀ, ਫਿਰ ਦੂਜੇ ਬੰਦੇ ਵੱਲ ਰੰਗੜ ਰਾਜਪੂਤ ਜਿਹੜੇ ਸੀ ਉੱਥੇ, ਉਹ ਉਹਨਾਂ ਦਾ ਨਾਂ ਸੀ ਰਹਿਮਤ ਅਲੀ। ਅੱਛਾ। ਹਾਂਜੀ। ਅਤੇ ਹੋਰ ਸਾਰੇ ਬਥੇਰੇ ਸੀ ਮੁਸਲਮਾਨ, ਕਈਆਂ ਦੇ ਨਾਂ ਆਉਂਦੇ ਹੀ ਨਹੀਂ ਉਮਰ ਦੇ ਹਿਸਾਬ ਨਾਲ ਨਹੀਂ। ਇਹ ਜਿਹੜਾ ਗੁਲਾਮ ਕਾਦਰ ਆ ਜਿਹੜਾ, ਇਹਨਾਂ ਦੇ ਪਰਿਵਾਰ ਕੌਣ ਕੌਣ ਸੀਗੇ? ਇਹਨਾਂ ਦੇ ਪਰਿਵਾਰ ਵਿੱਚੋਂ ਇਹਨਾਂ ਦੇ ਬੱਚੇ ਸੀ, ਇੱਕ ਦਾ ਨਾਂ ਹੈਗਾ ਸੀ, ਨਾਂ ਨਹੀਂ ਆਏ ਕਰਦਾ, ਬਾਬੂ ਕਾਦਰ ਲੰਬੜ ਦਾ ਮੁੰਡਾ, ਇੱਕ ਬਾਬੂ ਸੀ। ਅੱਛਾ। ਇੱਕ ਲੰਬੜ ਸੀ ਜੋ ਕਾਦਰ ਨਾਲ ਕੀ? ਕਾਦਰ ਲੰਬੜ, ਲੰਬੜ ਸੀ ਉਹ। ਅੱਛਾ, ਲੰਬੜ ਵੀ ਸੀਗਾ। ਹਾਂ। ਅੱਛਾ ਜੀ। ਅਤੇ ਇਹਦਾ ਭਰਾ ਸੀ ਜਿਹੜਾ ਮੰਦ, ਉਹਨੂੰ ਵੀ ਲੰਬੜੀ ਕਹਿੰਦੇ ਸੀ ਲੋਕੀ। ਅੱਛਾ। ਹਾਂਜੀ। ਇਹ ਕਾਰੋਬਾਰ ਕੀ ਸੀ ਇਹਨਾਂ ਦਾ? ਇਹਨਾਂ ਦਾ ਕਾਰੋਬਾਰ ਵਾਹੀ ਦਾ ਸੀ। ਅੱਛਾ। ਇਹ ਜ਼ਮੀਨ ਕਿੱਥੇ ਜ਼ਮੀਨ ਸੀ ਇਹਨਾਂ ਦੀ? ਜ਼ਮੀਨ ਇਹਨਾਂ ਦੀ ਰਲਵੇਂ ਪਿੰਡ ਵਿੱਚ, ਕੋਈ ਕਿਤੇ ਨੰਬਰ ਸੀ, ਕੋਈ ਕਿਤੇ ਨੰਬਰ ਸੀ। ਅੱਛਾ। ਹਾਂ। ਅਤੇ ਇਹ ਜਦੋਂ ਇਹ ਜੜੇ ਪਏ ਨੇ, ਹਾਂਜੀ, ਉਸ ਤੋਂ ਪਹਿਲਾਂ ਜਿਹੜੀ ਹੈ ਇਹ ਪਰਿਵਾਰ ਫਿਰ ਆਪਸ 'ਚ ਕਿੱਦਾਂ ਮਿਲ ਮਿਲਾਪ ਕਰਦੇ ਸੀਗੇ ਇੱਥੇ ਸਾਰੀ ਬਰਾਦਰੀਆਂ? ਇਹ ਸਾਰੇ ਬੜੇ ਪ੍ਰੇਮ ਨਾਲ ਰਹਿੰਦੇ ਸੀ ਆਪਣੇ, ਜਿਹੜੇ ਮੁਸਲਮਾਨ ਜਿਹੜੇ ਦੂਜੇ ਧੜੇ ਸੀਗੇ, ਹਾਂ, ਆਪਸੀ ਪ੍ਰੇਮ ਸੀ ਪੂਰਾ, ਬੜਾ ਪ੍ਰੇਮ ਸੀ। ਅੱਛਾ। ਇੱਥੇ ਕੋਈ ਸਿੱਖ ਪਰਿਵਾਰ ਵੀ ਹੈਗਾ ਸੀ? ਸਿੱਖ ਪਰਿਵਾਰ ਕੋਈ ਨਹੀਂ ਸੀ। ਅੱਛਾ। ਅਤੇ ਇਹ ਇੱਥੇ ਸਿੱਖ ਪਰਿਵਾਰ ਕੋਈ ਨਹੀਂ ਸੀ? ਕੋਈ ਨਹੀਂ। ਅਤੇ ਜਿਹੜੇ ਇੱਥੋਂ ਦੇ ਕੁਝ ਹਿੰਦੂ ਹੀ ਕਹਿ ਸਕਦੇ ਸੀ, ਜਿਹੜੇ ਦੂਜੀ ਬਰਾਦਰੀਆਂ ਦੇ ਹਿੰਦੂ ਅਤੇ ਮੁਸਲਮਾਨ ਦੋਵੇਂ ਪਰਿਵਾਰ ਰਹਿੰਦੇ ਇੱਥੇ? ਹਾਂ। ਅਤੇ ਦੋਵਾਂ ਦਾ ਆਪਸੀ ਮਿਲਣ ਵਤਨ ਕਿੱਦਾਂ ਸੀ? ਆਪਸ ਮਿਲਣ ਵਤਨ ਬੜਾ ਪਿਆਰ ਸੀ। ਅੱਛਾ। ਹਾਂ। ਕੋਈ ਵਿਆਹ ਸ਼ਾਦੀ ਵੀ ਜਾਂਦੇ ਸੀ? ਵਿਆਹ ਸ਼ਾਦੀ 'ਚ ਚੱਲ ਜਾਣਾ, ਮੁਸਲਮਾਨ ਰੋਟੀ ਨਹੀਂ ਨਾ ਖਾਂਦੇ ਸਾਡੀ, ਅਤੇ ਅਸੀਂ ਉਹਨਾਂ ਦੀ ਵੀ ਨਹੀਂ ਖਾਂਦੇ। ਅੱਛਾ। ਹਾਂਜੀ। ਅਤੇ ਉਹ ਵਿਆਹ ਸ਼ਾਦੀ ਹੋਣਾ, ਅੱਛਾ, ਵਿਆਹ ਸ਼ਾਦੀ ਹੋਣਾ ਅਤੇ ਉਹਨਾਂ ਜਦ ਸਾਂਝ ਨਾਲ ਕਿਸੇ ਨੂੰ ਸੱਦਣਾ, ਜਿਹਨੂੰ ਉਹਨੇ ਚੱਲ ਵੀ ਜਾਣਾ, ਅਤੇ ਰੋਟੀ ਰਾਟੀ ਤਾਂ ਚਲੋ ਨਹੀਂ ਖਾਣੀ, ਜੋ ਕੁਝ ਸਰਿਆ ਬਰਿਆ ਦੇ ਜਾਣਾ। ਇਹ ਇੱਥੇ ਪਿੰਡ 'ਚ ਮੇਲਾ ਮੋਲਾ ਵੀ ਲੱਗਦਾ ਸੀ ਉਦੋਂ? ਬਈ ਇਹ ਪਿੰਡ 'ਚ ਮੇਲਾ ਲੱਗਦਾ ਹੁੰਦਾ ਸੀ, ਇੱਕ ਇਹ ਬੁੱਚੜਖਾਨਾ ਇੱਧਰ, ਇੱਕ ਅੱਛਾ ਇਹ ਛਿੜਕ ਦੇ ਨਾਲ। ਅੱਛਾ। ਉਹ ਬੁੱਚੜ ਜਿਹੜਾ ਬੜਾ ਤਗੜਾ ਬੰਦਾ ਸੀ, 12-14 ਦਿਨ ਸੀ। ਹਾਂਜੀ। ਅੱਛਾ। ਅਤੇ ਉਹ ਇੱਥੇ ਮੇਲਾ ਕਾਹਦਾ ਲਾਉਂਦੇ ਸੀ? ਉਹ ਜਗ੍ਹਾ ਆ ਉੱਥੇ, ਇੱਕ ਜਗ੍ਹਾ ਬੜੀ ਤਕੜੀ, ਹਾਂ, ਤਖੀਆ ਨਹੀਂ, ਜਗ੍ਹਾ ਉਹਦੀ ਪੈਲੀ ਦੇ ਵਿੱਚ ਹੀ ਹੈ, ਘਰਾਂ ਦੇ ਨਾਲ ਬੜੀ ਸੋਹਣੀ ਜਗ੍ਹਾ, ਚੰਗੀ ਉਹਨੂੰ ਮੰਨਤਾ ਕਰਦੇ ਆ ਉਹ ਜਗ੍ਹਾ, ਜਿਹੜਾ ਹਰ ਜਿਹੜਾ ਉਹਨੂੰ ਮੇਲਾ ਲਵਾਉਣਾ, ਕੰਜਰੀਆਂ ਸੱਦਣੀਆਂ, ਬੜਾ ਬੜੀ ਮੇਲਾ ਹੋਣਾ। ਅੱਛਾ। ਅਤੇ ਬੜੀ ਮੌਜ ਵਜੋਂ ਦੋ ਮੁੰਡੇ ਸੀ, ਕਿਉਂਕਿ ਉਹਨਾਂ ਮੁੰਡਿਆਂ ਦੀ ਰਾਤ ਬੜੀ ਸੀ। ਅੱਛਾ। ਪਿੰਡ ਹੀ ਬਣਾ ਲਿਆ ਸੀ ਉਹਨਾਂ। ਮੇਲਾ ਫਿਰ ਕੀ ਵਹਿੰਦੇ ਸੀ? ਮੇਲੇ 'ਚ ਕੀ ਕੁਝ ਹੁੰਦਾ ਸੀ ਉਦੋਂ? ਮੇਲੇ 'ਚ ਇਹੋ ਹੀ ਤਮਾਸ਼ਾ ਤਮੂਠੇ ਕਰਦੇ ਹੁੰਦੇ, ਕੰਜਰੀਆਂ ਕੁੰਜਰੀਆਂ ਨੱਚਦੀਆਂ ਹੁੰਦੀਆਂ, ਹੋਰ ਕੀ ਹੈ? ਤੁਸੀਂ ਵੇਖਿਆ ਕਦੀ? ਅਸੀਂ ਵੀ, ਅਸੀਂ ਵੀ ਵੇਖਦੇ ਸੀ, ਅਸੀਂ ਨਹੀਂ ਵੇਖਦੇ, ਜਦੋਂ ਲੱਗਦਾ ਸੀ ਪਿੰਡ 'ਤੇ ਵੇਖਦੇ ਸੀ ਅਸੀਂ ਵੀ। ਹਾਂ। ਇਹ ਨੇੜੇ ਸ਼ਹਿਰ ਕਿਹੜਾ ਪੈਂਦਾ ਤੁਹਾਨੂੰ? ਨੇੜੇ ਸਾਨੂੰ ਇਹੋ ਬਰਾਮਪੁਰ। ਬਰਾਮਪੁਰ? ਹਾਂ। ਇਹ ਦੀਨਾ ਨਗਰ? ਅੱਛਾ, ਨਾਲ ਹੀ ਸੁਦੀਨ ਲੱਗਦਾ, ਇਹ 3-4 ਮੀਲ ਪਹਿਲਾਂ ਬਣੇ ਬ੍ਰਹਮਪੁਰ ਬ੍ਰਹਮਪੁਰ ਹੈਗਾ। ਅਤੇ ਉਦੋਂ ਕੀ ਕਣਕ ਦਾ ਕੀ ਰੇਟ ਹੁੰਦਾ ਸੀ? ਕਣਕ ਦਾ ਜਾਂ ਦੂਜਾ? ਉਹ ਕਣਕ ਦਾ ਰੇਟ ਉਦੋਂ ਕੱਖ ਨਹੀਂ ਸੀ ਹੁੰਦਾ। ਕਿੰਨਾ ਸੀ ਉਦੋਂ? ਇਹੋ ਹੀ ਹੁੰਦਾ ਸੀ, 10-12 ਰੁਪਏ ਮਣ ਦੇ, ਮਣ ਦੇ, ਮਣ ਪੱਕੇ ਦੇ, ਮਣ ਪੱਕੇ 10-12 ਰੁਪਏ। ਹਾਂ। 25-30 ਰੁਪਏ ਕੁਆਟ ਕੁਆਟਲ ਦੇ ਹੁੰਦੇ ਸੀ ਉਦੋਂ। ਅੱਛਾ ਅੱਛਾ। ਅਤੇ ਇਹ ਹੁਣ ਦੱਸਿਓ, ਇਹ ਵੀ ਜਦੋਂ ਇਹ ਉਜਾੜੇ ਪਏ ਨੇ, ਹਾਂਜੀ, ਉਦੋਂ ਤੁਹਾਡੇ ਪਿੰਡ 'ਚ ਕੀ ਵਾਪਰਿਆ? ਸਾਡੇ ਪਿੰਡ 'ਚ ਤਾਂ ਬੜਾ ਚੰਗਾ ਵਕਤ ਰਿਹਾ। ਅੱਛਾ। ਹਾਂ। ਕੀ ਗੱਲ? ਸਾਡੇ ਪਿੰਡ 'ਚ ਸੁਲਤਾਨੀ ਵੱਲੋਂ ਲਾਂਭੋ ਜੱਟ ਆਏ ਸੀ ਰੇੜੀਆਂ ਲੈ ਕੇ, ਉਹ ਜਿਹੜੇ ਘਰ ਪਤਾ ਸੀ ਉਹਨੂੰ ਵਿਆਹ ਘਰ ਤਗੜੇ ਨੇ, ਉਹਨਾਂ ਘਰਾਂ ਦੇ ਜਾ ਕੇ ਉਹਨਾਂ ਜੰਡੇ ਤੋੜ ਸੁੱਟੇ,
ਤੇ ਕਣਕ ਕੱਢਣ ਲੱਗ ਪਏ, ਬੋਰੀਆਂ ਲਿਆਂਦੀ ਦੀਆਂ ਸੀ। ਉਹ ਫਿਰ ਸਾਡੇ ਬੰਦੀ ਸੀ ਨਾ ਜਿਹੜੇ, ਉਹਨਾਂ ਸਵਾਲ ਕੀਤਾ ਵੀ ਜਿਹੜੇ ਲੋਕ ਇੱਥੇ ਉੱਧਰੋਂ ਪਾਕਿਸਤਾਨ ਵਿੱਚੋਂ ਆ ਰਹੇ ਉਹ ਕੀ ਖਾਣਗੇ, ਇਹ ਲੈ ਕੇ ਭਰ ਕੇ ਇਹੋ ਹੀ, ਇਹਨਾਂ ਨੂੰ ਕਣਕ ਦੀ ਲੋੜ ਹੈ, ਇਹਨਾਂ ਨੂੰ ਕਾਹਦੀ ਲੋੜ ਹੈ ਜਦੋਂ ਇੱਧਰ ਰਹਿਣ ਵਾਲੇ ਤਿੰਨ ਦੇ ਕੋਲ ਹੈ ਨਹੀਂ ਕਣਕ, ਇਹਨਾਂ ਫਿਰ ਬੰਦਿਆਂ ਸਾਡੇ ਨੇ ਡਾਂਗਾ ਲੈ ਕੇ ਉਹਨੂੰ। ਜਿਹੜੇ ਤੁਹਾਡੇ ਬਰਾਜ ਦੇ ਲੋਕ ਸੀਗੇ, ਹਾਂ, ਉਹਨਾਂ ਨੇ ਮੁਸਲਮਾਨਾਂ ਦੇ ਘਰਾਂ ਦੇ ਰਾਖੀ ਕੀਤੀ, ਰਾਖੀ ਕੀਤੀ ਜਾਂ ਫਿਰ ਦਾਣੇ ਨਹੀਂ ਕੱਢਣ ਦੇਣੇ, ਦਾਣੇ ਨਹੀਂ ਕੱਢਣ ਦੇਣੇ। ਉਦੋਂ ਮੁਸਲਮਾਨ ਪਾਸੇ ਹੈਗੇ ਸੀਗੇ ਨਾ? ਮਹਾਰਾਜ ਕਹਿਣ ਵਾਲੀ ਉੱਥੇ ਗੱਲ ਹੀ ਕੋਈ ਨੀ, ਉਹ ਸਭ ਸਾਨੂੰ ਖਿੱਚ ਲਈ, ਕਹਿੰਦੀ ਆਓ ਤੁਸੀਂ ਨਾਲ, ਆਓ ਤੁਸੀਂ, ਤੁਹਾਂ ਕੀ ਕਰਨਾ ਇੱਥੇ? ਤੇ ਸਾਡੇ ਬੁੱਢੇ ਕਹਿਣਗੇ ਵੀ ਤੁਸੀਂ ਚੱਲੋ, ਅਸੀਂ ਆ ਜਾਵਾਂਗੇ ਜੇ ਸਾਡੇ ਵੀ ਆਉਣ ਦਾ ਵਕਤ ਲੱਗੇਗਾ ਤੇ ਕਹਿਣਗੇ ਤੇ ਅਸੀਂ ਆ ਜਾਵਾਂਗੇ, ਜੇ ਕਹਿੰਦੇ ਵੀ ਇੱਧਰ ਹਿੰਦੁਸਤਾਨ ਆ ਉੱਧਰ ਪਾਕਿਸਤਾਨ ਬਣ ਗਿਆ ਤੇ ਅਸੀਂ। ਇਹਦਾ ਮਤਲਬ ਮੋਹ ਮੁਹੱਬਤ ਵਾਲੀ ਗੱਲ ਸੀ ਨਾ, ਤੁਹਾਡੇ ਨਾਲ ਪਿਆਰ ਸੀ ਉਹਨਾਂ ਦਾ, ਪਿਆਰ ਸੀ ਤੇ ਲੰਬਾ ਸਮਾਂ ਤੁਹਾਡੇ ਨਾਲ ਪਿਆਰ ਰਿਹਾ ਉਹਨਾਂ ਦਾ, ਤੇ ਉਹਨਾਂ ਸੋਚਿਆ ਵੀ ਚਲੋ ਜੇ ਤੁਸੀਂ ਆਉਣਾ ਤੁਸੀਂ ਆ ਰਹੇ ਸਾਡੇ ਨਾਲ। ਹਾਂ, ਇਹਦਾ ਮਤਲਬ ਕੋਈ ਬੜੀ ਮੁਹੱਬਤ ਵਾਲੀ ਗੱਲ ਸੀ, ਮੁਹੱਬਤ ਵਾਲੀ ਗੱਲ ਸੀ। ਹਾਂ, ਅੱਛਾ, ਤੇ ਫਿਰ ਜੋ ਚਲੇ ਗਏ, ਫਿਰ ਕੋਈ ਨਹੀਂ, ਚੱਲ ਕੇ ਜਿਹੜੇ ਚੱਲ ਗਏ ਵਿਚਾਰੇ, ਉਹਨਾਂ ਮੁੜ ਕੇ ਚਿੱਠੀ ਵੀ ਨਹੀਂ ਪਾਈ ਕੋਈ। ਤੇ ਜਦੋਂ ਗਏ ਨੇ ਤਾਂ ਉਦੋਂ ਫਿਰ ਮਾਲ ਡੰਗਰ ਦਾ ਕਿੱਦਾਂ ਹੋਇਆ? ਮਾਲ ਦਾ, ਮਾਲ ਤਾਂ ਛੱਡ ਕੇ ਇੱਥੇ ਜਿਹੜਾ ਹੈਗਾ ਸੀ, ਜਿਹੜਾ ਕੋਈ ਡੰਗਰ ਬੱਛਾ ਸੀ ਉਹ ਛੱਡ ਕੇ ਇੱਥੇ, ਉਹ ਜਿਹੜਾ ਕਾਦਰ ਸੀ ਨਾ, ਉਹ ਤੇ ਇੱਕ ਸਾਡੇ ਮਾਛਾ ਸੀ, ਉਹਨਾਂ ਦੀ ਵਾਹੀ ਸੀ, ਉਹਨਾਂ ਦੀ ਬੋਲ ਦੋ ਦੇ ਗਿਆ ਸੀ। ਅੱਛਾ, ਉਹ ਕਾਦਰ, ਹਾਂ, ਉਹਨਾਂ ਹੱਥੀਆਂ ਆਪਣੀ, ਕਹਿੰਦਾ ਵੀ ਲਓ ਤੁਸੀਂ ਯਾਰ, ਮਾੜੇ ਬੰਦੇ ਸਾਡੇ ਕੋਲ ਢੱਗੇ ਨਹੀਂ ਸੋ ਹੋ ਜੇ, ਤੇ ਲੈ ਲਓ ਤੁਸੀਂ, ਤੇ ਉਹਨਾਂ ਨੂੰ ਦੇ ਗਿਆ ਸੀ ਉਹ। ਹਾਂ, ਅੱਛਾ, ਉਹਨਾਂ ਨੂੰ ਆਪਣੇ ਦੇ ਗਏ, ਆਪੇ ਦੇ ਗਿਆ। ਅਤੇ ਇਹ ਤੁਸੀਂ ਗਾਂਹ ਛੱਡਣ ਗਏ ਕਿ ਜਦੋਂ ਆਪੇ ਚਲੇ ਗਏ ਇੱਥੋਂ ਘਰੋਂ? ਅਸੀਂ ਨਹੀਂ ਗਾਂਹ ਛੱਡਣ ਗਏ ਜੀ, ਆਪੇ ਗਏ ਵਿਚਾਰੇ ਅਸੀਂ ਨੇ। ਅੱਛਾ, ਅਸੀਂ ਡਰਦੇ ਨਹੀਂ ਗਏ, ਪਰ ਅਸੀਂ ਛੱਡਣ ਗਏ ਜੀ, ਅਸੀਂ ਨਾ ਮਾਰੇ ਜਾਈਏ ਜੇ ਕੋਈ ਉਹੋ ਜਿਹਾ ਹੱਲਾ ਪੈ ਜਾਵੇ ਤੇ। ਹੋਈ ਵੀ ਡਰ ਸੀ ਨਾ ਉਹਦਾ, ਉਹਨਾਂ ਤੇ ਜਾਣਾ ਲਾਜ਼ਮੀ, ਤੇ ਅਸੀਂ ਜਾਣ ਕੇ ਮੌਤ ਸੇੜ ਲਈਏ ਫਿਰ ਕੀ ਫਾਇਦਾ। ਇੱਥੇ ਕੋਈ ਹੋਰ ਦੱਸੋ, ਉਸ ਟਾਈਮ ਪਿੰਡ ਦੇ ਕੋਈ ਬਾਗ ਜਾਂ ਕੋਈ ਮਸਜਿਦ ਆ, ਕੀ ਕੁਛ ਸੀ ਇੱਥੇ ਪਿੰਡ ਦੇ ਵਿੱਚ ਉਸ ਟਾਈਮ? ਬਾਗ ਬੜਾ ਤਗੜਾ ਸੀ ਇੱਥੇ। ਕੀ ਕਿਹੜਾ ਬਾਗ ਸੀ? ਕੀ ਨਾਮ? ਬਾਗ ਸੀ ਸ਼ਾਹਾਂ ਦਾ ਬਾਗ ਸੀ, ਸ਼ਾਹਾਂ ਦਾ, ਬਰਾਬਰ ਸੀ ਜਾਂਦਾ। ਐ ਵੇਖੋ, ਕੋਠੀ ਬਾਈ ਦੇ ਕੰਢੇ ਦੇ ਉੱਤੇ ਸੜਕ ਦੇ ਕੰਢੇ ਤੇ। ਅੱਛਾ ਜੀ, ਉਹ ਵਿਚਾਰੇ ਮਰ ਮੁੱਕ ਗਏ ਤੇ ਉਹ ਵੇਚ ਛੱਡਿਆ, ਬਾਗ ਬੁਗ ਮੁੱਕ ਗਿਆ ਨਾ, ਬਾਗ ਮੁੱਕ ਗਿਆ, ਮੁੱਕ ਗਿਆ। ਇਹ ਬਾਗ ਕਿਹਨਾਂ ਦਾ ਕਹਿੰਦੇ, ਕੀ ਵੱਜਦਾ ਸੀਗਾ ਜੀ? ਇਹ ਉਸ ਵੇਲੇ ਤੇ ਇਹਨਾਂ ਦਾ ਹੀ ਗੁਰਵਰਧਨ ਸ਼ਾਹ ਕਾ, ਦਾਸਾ ਸ਼ਾਹ ਹੋ ਗਿਆ, ਗੁਰਵਰਧਨ ਹੋ ਗਿਆ, ਦੋਵੇਂ ਭਰਾ ਸੀ ਇਹਨਾਂ ਦਾ ਬਾਗ ਸੀ। ਅੱਛਾ, 5-6 ਕਿੱਲੇ ਦਾ ਬਾਗ ਸੀ, 5-6 ਕਿੱਲੇ ਚੜ੍ਹਦੇ ਬੰਨੇ। ਇੱਕ ਹੋਰ ਵੀ ਕਹਿੰਦੇ ਸੀ ਕੰਜਰਾਂ ਦਾ ਬਾਗ ਸੀਗਾ, ਉਹ ਕੰਜਰਾਂ ਦਾ ਬਾਗ ਉਹੀ ਹੈ ਨਾ ਜਿੱਥੇ ਮੈਂ ਦੱਸੇ ਕਰਦਾ, ਖੂਹੀ ਹੈ ਅੰਬ ਵੀ ਉੱਥੇ ਹੈ। ਅਜੇ ਹੈਗਾ ਅੰਬ? ਨਾ, ਮੁੱਕ ਗਿਆ ਤਾਂ ਵੀ ਪੁੱਟ ਕੇ ਪੈ ਗਈਆਂ ਬਣਾ ਛੱਡੀਆਂ ਸਾਰੀਆਂ। ਬੜਾ ਤਗੜਾ ਬਾਗ ਸੀ, ਕੰਜਰਾਂ ਦਾ ਬਾਗ ਸੀ। ਹਾਂ, ਇਹ ਕੰਜਰਾਂ ਦਾ ਬਾਗ ਕਿਉਂ ਕਹਿੰਦੇ ਸਾਨੂੰ? ਕਿਤੇ ਕੰਜਰ ਰਹਿੰਦੇ ਹੋਣਗੇ ਉੱਥੇ ਪਹਿਲੇ ਸਮੇਂ ਦੇ, ਪਹਿਲਾਂ ਜਾ ਕੇ ਪਹਿਲਾਂ ਜਦੋਂ ਤੁਹਾਡੀ ਹੋਸ਼ ਤੋਂ ਪਹਿਲਾਂ ਦੀ ਗੱਲ ਹੈ, ਸਾਡੀ ਹੋਸ਼ ਦੀ ਗੱਲ ਹੈ ਵੀ ਲੋਕ ਕਹਿੰਦੇ ਹੁੰਦੇ ਉਹ ਕੰਜਰਾਂ ਦਾ ਤਖੀਆ ਬਈ। ਅੱਛਾ, ਸੜਕ ਦੇ ਕੰਢੇ ਦੇ ਉੱਤੇ ਹੀ ਸੀ। ਅੱਛਾ, ਉਹ ਕੰਜਰਾਂ ਦਾ ਤਖੀਆ ਵਾਲਾ ਬਾਗ ਅੰਬਾ ਦਾ। ਅੱਛਾ, ਹੋਰ ਅਸੀਂ ਵੇਖਿਆ ਜੀ ਕੰਜਰਾਂ ਦਾ ਝੂਠ ਮਾਰੀਏ, ਤੁਹਾਨੂੰ ਨਹੀਂ ਦੇਖਿਆ ਨਾ। ਅਤੇ ਇਹ ਜਦੋਂ ਇੱਥੋਂ ਚਲੇ ਗਏ ਤੁਹਾਡੇ ਪਿੰਡ ਦੇ ਲੋਕ, ਫਿਰ ਉਹਨਾਂ ਕੋਈ ਉੱਥੋਂ ਕੋਈ ਟੈਲੀਫੋਨ ਚਿੱਠੀ ਚੁੱਠੀ ਪਾਈ ਕੋਈ ਤੁਹਾਨੂੰ ਕਦੀ? ਚਿੱਠੀ ਚੁੱਠੀ ਸਾਨੂੰ ਇੱਕ ਦੋ ਚਿੱਠੀਆਂ ਆਈਆਂ ਸੀ, ਅਤੇ ਇੱਥੇ ਦੋ ਤਿੰਨ ਬੰਦਿਆਂ ਉਹੋ ਜਿਹਾ ਦੱਸੀਆਂ, ਅਤੇ ਉਹ ਕਹਿਣਗੇ ਯਾਰ ਛੱਡੋ ਉਹਨਾਂ ਨਾਲ, ਹੋਰ ਕੀ ਮਿਲਾਪ ਹੈ, ਉਹਨਾਂ ਨਾ ਆਉਣਾ ਨਾ ਜਾਣਾ, ਨਾ ਅਸਾਂ ਜਾਣਾ ਨਾ ਆਉਣਾ, ਜਿਹੜਾ ਬੰਦਾ ਜੀ ਜਾ ਕੇ ਪਰਮਿਟ ਬਣਵਾਵੇ ਜਾਵੇ ਤਾਂ ਕੀ ਫਾਇਦਾ ਲੈ। ਇਹ ਕਿੱਥੇ ਜੇ ਬੈਠੇ ਤੁਹਾਨੂੰ ਪਤਾ ਕੋਈ? ਉਹ ਬਹੁਤੇ ਦੇ ਬਾਹਰ 'ਚ ਚਲ ਗਏ, ਬਾਹਰ 'ਚ ਜਿਹੜਾ ਸੀ ਨਾ ਸਾਡੇ ਮੁਹੱਲੇ ਵਾਲਾ ਲੰਬੜ ਮੰਮਦੀ ਨਾਂ ਸੀ ਉਹਦਾ, ਰਾਣੀ ਸੀ, ਉਹ ਦੋਵੇਂ ਭਰਾ ਬਾਹਰ 'ਚ ਹੀ ਵਿਆਹੇ ਦੇ। ਅੱਛਾ, ਉਹ ਤੇ ਉਧਰ ਨੂੰ ਖਿੱਚ ਗਿਆ ਜਿੰਨੇ ਕੁ ਜੀ ਉਹਦੇ ਨਾਲ ਗਏ, ਤੇ ਬਾਕੀ ਦੇ ਕਿਤੇ ਲਾਗੇ ਛਾਗੇ ਵੀ ਰਹੇ ਹੋਣੇ ਆ, ਸਾਨੂੰ ਤੇ ਮਿਲਿਆ ਕੋਈ ਨਹੀਂ ਵਿਆਹ ਵਿੱਚ। ਤੁਹਾਡੇ ਜਿਹੜੇ ਪਿੰਡ ਦੇ ਕੁਝ ਬੰਦੇ ਫੈਸਲਾਬਾਦ ਦੇ ਲਾਗੇ ਬੈਠੇ ਨੇ ਉੱਥੇ, ਹਾਂ, ਉੱਥੇ ਕੋਈ ਹੈਗੇ ਨੇ ਬੰਦੇ ਤੁਹਾਡੇ ਵੱਡੇ ਪਰਿਵਾਰਾਂ ਦੇ ਲੋਕ ਉੱਧਰ ਬੈਠੇ ਦੇ ਹੋਣੇ ਆ ਵੀ ਕਿਸੇ ਨੇ ਸਾਡੇ ਗੱਲ ਦੀ ਕੋਈ ਕੀਤੀ ਨਹੀਂ ਕਿਤੇ? ਤੇ ਜਿਹੜੇ ਤੁਹਾਡੇ ਕੋਲ ਹਾਣੀ ਹੋਣੀ, ਕਿਹੜੇ ਬੰਦੇ ਕੋਲ ਮੁਸਲਮਾਨ ਹੈਗੇ ਜਿਹੜੇ ਤੁਹਾਡੇ ਹਾਣੀ ਤੁਹਾਡੇ ਨਾਲ ਖੇਡਦੇ ਮਿਲਦੇ? ਉਹ ਸਾਡੇ ਹਾਣੀ ਹੈ ਸੀ ਬਥੇਰੇ ਸੀ। ਕੀ ਨਾਂ ਇਹਨਾਂ ਦਾ? ਜਗਾ ਸੀ, ਅੱਛਾ, ਅਲਾਦੀਨ ਸੀ, ਅੱਛਾ, ਫਿਰ ਮਮਦੀਨ ਸੀ। ਇਹ ਕਿਹਦੇ ਮੁੰਡੇ ਸੀ? ਇਹ ਰਾਈਆਂ ਦੇ, ਰਾਈਆਂ ਮਤਲਬ ਜਿਹੜੀ ਬਹੁਤ ਜਿਹੜੀ ਮੁਸਲਮਾਨ ਪਰਿਵਾਰ ਸੀ ਰਾਈ ਸੀ ਇੱਥੇ, ਰਾਈ
ਅੱਛਾ ਤੇ ਹਮ ਦੱਸਣਾ ਨਾ ਵੀ ਇੱਕ ਪੱਤੀ ਆ ਜਿਹੜੀ ਉਹ ਰਾਈਆਂ ਦੀ ਸਾਰੀ ਅੱਛਾ ਇੱਕ ਪੱਤੀ ਜਿਹੜੀ ਹੋਰ ਰੰਗਲਾਂ ਦੀ ਅੱਛਾ ਉਹ ਜਿਹੜੀ ਜਿੱਥੇ ਲੰਬੇ ਲਾਜਪਤ ਤੇ ਹੋਰ ਬਾਕੀ ਦੇ ਰਾਈ ਸੀ ਸਾਰੇ ਅੱਛਾ ਅੱਛਾ ਤੇ ਰਾਜਾ ਦੇ ਪਿੰਡ ਸੀ ਸਾਰਾ ਠੀਕ ਠੀਕ ਰੰਗਲਾਂ ਦਾ ਵੀ ਥੋੜ੍ਹੇ ਘਰ ਸੀ ਠੀਕ ਠੀਕ ਹਾਂ ਅੱਛਾ ਬਾਪੂ ਜੀ ਉਹ ਦੱਸੋ ਜਿਹੜੇ ਤੁਸੀਂ ਕਹਿ ਰਹੇ ਸੀਗੇ ਉਹਦਾ ਕੀ ਹੈ ਜਿਹਨਾਂ ਜਿਹੜੀ ਦੋ ਜਿਹੜੀਆਂ ਔਰਤਾਂ ਜਿਹੜੀਆਂ ਸੀਗੀਆਂ ਹਾਂ ਉਹ ਕੌਣ ਸੀਗੀਆਂ ਉਹ ਰਹਿਣਾ ਜੀ ਅੱਛਾ ਜੀ ਮੁਸਲਮਾਨ ਭਾਈਚਾਰੇ ਦੀ ਸੀ ਹਾਂ ਤੇ ਕੀ ਸੀ ਗੱਲ ਤੁਹਾਡੇ ਕੋਲ ਕੀ ਹੋਇਆ ਬਾਪੂ ਗੱਲ ਉਹਨਾਂ ਅਸੀਂ ਪੈਲੀ ਸੀ ਉਹਨਾਂ ਦੀ ਵਾਹੀ ਦੀ ਅੱਛਾ ਤੇ ਦਾਣੇ ਉਹਨਾਂ ਦੇ ਸੁੱਟੇ ਦੇ ਗਾਹ ਗੂਹ ਕੇ ਪੋਲ ਪਾਣ ਕੇ ਸੁੱਟ ਦਿੱਤੇ ਦੇ ਘਰ ਅੱਛਾ ਨਾਂ ਯਾਦ ਨਹੀਂ ਉਹਨਾਂ ਦੇ ਕੋਈ ਨਾਂ ਨਹੀਂ ਬੰਦੂ ਦਬਾ ਕੇ ਕੰਮ ਨਹੀਂ ਕਰਦਾ ਨਾਂ ਵੀ ਯਾਦ ਹੋਏ ਤੇ ਖੁਸ਼ ਪਾਣੇ ਮੂੰਹ 'ਚ ਨਾ ਆਵੇ ਅੱਛਾ ਉਹਦੇ ਘਰ ਵਾਲੇ ਕਿਸੇ ਦਾ ਨਾਂ ਬਜ਼ੁਰਗਾਂ ਦਾ ਕਿਸੇ ਦਾ ਸੈਨੀ ਸੀ ਖਰਾ ਉਹਦਾ ਨਾਂ ਸੱਸ ਦਾ ਸੱਸ ਦਾ ਨਾਂ ਅੱਛਾ ਤੇ ਇੱਕ ਉਹਦੀ ਨਹੁੰ ਸੀ ਅੱਛਾ ਤੇ ਦੋਵੇਂ ਉਹ ਉਹਦੀਆਂ ਪੋਤਰੀਆਂ ਸੀ ਦੋ ਪੋਤਰੀਆਂ ਸੀ ਹਾਂ ਇਹ ਚਾੜੇ ਜੀ ਵਿਚਾਰੇ ਅੱਛਾ ਤੇ ਚੱਲ ਗਏ ਸੀ ਉਹ ਫਿਰ ਰੋਂਦੇ ਰਹਿੰਦੇ ਅੱਛਾ ਕਿਉਂ ਗਏ ਫਿਰ ਦਾਣੇ ਲੈ ਆਵੋ ਤੁਹਾਡੇ ਘਰ ਆਏ ਉਹ ਘਰ ਆ ਜੀ ਅੱਛਾ ਕੀ ਆਉਂਦੇ ਫਿਰ ਭਾ ਬੁੱਢੇ ਸਾਨੂੰ ਕਹਿੰਦੇ ਵੀ ਭਾ ਦਾਣੇ ਲੈ ਆਵੋ ਤੁਸੀਂ ਉਹ ਤੁਸੀਂ ਬੜੀ ਮਿਹਨਤ ਕੀਤੀ ਦੀ ਆ ਤੇ ਲੋਕਾਂ ਖੜਦੇ ਲੈ ਆਵੋ ਕਹਿੰਦੇ ਨਹੀਂ ਭੈਣ ਸਾਨੂੰ ਨਹੀਂ ਚਾਹੀਦੇ ਸਾਡੇ ਕੋਲ ਦਾਣੇ ਬੜੇ ਆ ਗਏ ਅੱਛਾ ਜਿਹੜੇ ਉਹ ਦੋ ਨੌਂ ਸੱਸ ਸੀਗੀਆਂ ਹਾਂ ਉਹ ਮਤਲਬ ਉਹਨਾਂ ਦੇ ਘਰ ਵਾਲੇ ਨਹੀਂ ਸੀ ਇੱਕ ਦੋਵਾਂ ਦੀ ਕੋਈ ਹੋਰ ਖਾਵੇਗਾ ਜਿਹੜਾ ਉਧਰ ਆਵੇਗਾ ਤੇ ਅਸੀਂ ਨੀ ਲਿਆਣੇ ਸਾਡੇ ਕੋਲ ਤੇ ਬਥੇਰੇ ਦਾਣੇ ਅੱਗੇ ਤੇ ਅਜੇ ਪਤਾ ਨੀ ਸਾਡੇ ਕਿਹਨ ਖਾਣੇ ਨੇ ਉਦੋਂ ਇਹ ਵੀ ਗੱਲ ਸੀ ਪਤਾ ਨੀ ਕੀ ਬਣ ਜਾਣਾ ਸਾਡੇ ਆਪਣੇ ਖਲੋ ਜਾਣ ਸਾਥ ਵਾਲੇ ਤੇ ਫਿਰ ਉਹਨਾਂ ਲੋਕਾਂ ਨੂੰ ਪਾਕਿਸਤਾਨੀਆਂ ਲੋਕਾਂ ਨੂੰ ਖਵਾਏ ਸੀ ਅੱਛਾ ਜਿਹੜੇ ਉਧਰੋਂ ਆਏ ਇੱਧਰ ਹਾਂ ਹਾਂ ਉਹਨਾਂ ਨੂੰ ਤੁਸੀਂ ਖਵਾਲੇ ਹੋਏ ਇੱਥੇ ਜੱਟਾਂ ਲੈ ਕੇ ਆ ਗਏ ਰੇਹੜੀਆਂ ਦੇ ਗੱਡੇ ਲੈ ਕੇ ਅੱਛਾ ਅਤੇ ਉਹਨਾਂ ਨੂੰ ਡਾਗਾਂ ਨਾਲ ਕੱਢਿਆ ਇੱਥੋਂ ਫਿਰ ਨਹੀਂ ਪਾਉਣ ਦੇਣੇ ਦਾਣੇ ਕੋਠੀਆਂ ਭੰਜੀਆਂ ਰੋਕ ਦਿੱਤੀਆਂ ਅੱਛਾ ਜਿਹੜੇ ਤੁਹਾਡੇ ਵੱਡੇ ਸੀ ਉਹ ਖਲੋਗੇ ਵੀ ਅਸੀਂ ਉਹਨਾਂ ਦੇ ਘਰ ਦੇ ਲੁੱਟ ਮਾਰਨੀ ਆਉਂਦੇ ਆਹੋ ਜਿਹੜੇ ਕੋਲ ਉਧਰੋਂ ਆਏਗੇ ਕੋਈ ਆਹੋ ਉਹ ਖਾਣ ਕੇ ਉਹ ਘਰਾਂ 'ਚ ਰਹਿ ਪਾਉਣ ਇੱਕ ਕੋਠਾ ਭਰਿਆ ਉਹ ਜਲਾਇਆ ਦਾ ਕੋਠਾ ਸੀ ਜਿਹੜੇ ਖੋਲ ਕੇ ਛੱਡ ਕੇ ਨਾ ਫਿਰ ਜੱਟ ਛੱਡ ਕੇ ਉਹ ਫਿਰ ਲਿਆ ਕੇ ਕੋਠਾ ਭਰਿਆ ਫਿਰ ਉਹ ਕੋਠੇ ਚੋਂ ਕੱਢ ਕੱਢ ਦਿੱਤੇ ਲੋਕਾਂ ਨੂੰ ਪਿਆ ਬਈ ਵੱਢ ਲਓ ਤੇ ਫਿਰ ਇਹਨਾਂ ਦੇ ਜਿਹੜੇ ਇਹ ਵੀ ਆਪੋ ਚੋਂ ਨਹੀਂ ਲੜਦੇ ਨੇ ਜਿਹੜਾ ਕੋਲ ਬੜੇ ਦਾਣੇ ਆ ਕੇ ਬੜੇ ਭਰੇ ਦੇ ਘਰ ਲੈ ਲਿਆ ਉਹ ਦੂਜੇ ਨੂੰ ਦਾਣਾ ਹੀ ਨਾ ਦੇਣ ਉਹ ਜਿਹੜਾ ਉਹੋ ਜਿਹਾ ਹੋਏ ਉਹਨੂੰ ਕਹਿਣਾ ਲੈ ਜਾ ਯਾਰ ਤੂੰ ਇੱਥੋਂ ਲੈ ਜਾ ਬਈ ਕੋਈ ਦਾ ਹਾਲਾਤ ਵਾਪਰੀ ਇਹਦੇ ਨਾਲ ਹੀ ਇਸੇ ਪਿੰਡ ਦੇ ਵਿੱਚ ਰਹਿ ਰਹੇ ਨੇ ਬਲਵਿੰਦਰ ਸਿੰਘ ਹੋਰੀ ਜਿਹੜੇ ਇਹ ਉਹ ਸਾਂਝਾ ਜਦੋਂ ਪੰਜਾਬ ਸੀ ਸਾਡਾ ਉਦੋਂ ਜ਼ਿਲ੍ਹਾ ਗੁਰਦਾਸਪੁਰ ਦੀ ਇੱਕ ਤਹਿਸੀਲ ਸੀ ਸ਼ਕਰਗੜ੍ਹ ਜਿਹੜੀ ਹੁਣ ਪਾਕਿਸਤਾਨ ਵਾਲੇ ਪਾਸੇ ਆ ਗਈ ਲਕੀਰ ਦੇ ਸਰਹੱਦ ਦੇ ਬਾਹਰ ਚਲ ਗਈ ਹੈ ਉਹਦੇ ਪਿੰਡ ਚਨਿਆਲ ਤੋਂ ਇੱਥੇ ਆਏ ਹੋਏ ਨੇ ਇਹਨਾਂ ਦੇ ਘਰ 'ਚ ਅਸੀਂ ਬੈਠੇ ਹਾਂ ਇਸ ਵੇਲੇ ਅਤੇ ਤੁਸੀਂ ਦੱਸੋ ਜੀ ਇਹ ਜਦੋਂ ਤੁਸੀਂ ਇੱਥੇ ਆਏ ਤੁਹਾਡਾ ਪਰਿਵਾਰ ਇੱਥੇ ਆਇਆ ਅਤੇ ਇਹ ਪਿੰਡ ਦਾ ਕੀ ਤੁਸੀਂ ਵੇਖਿਆ ਉਹ ਟਾਈਮ 'ਚ ਕੀ ਕੁਛ ਸੀਗਾ ਇਹ ਪਿੰਡ ਦੇ ਵਿੱਚ ਹੈਗਾ ਹੁਣ ਤਾਂ ਬਹੁਤ ਕੁਝ ਬਦਲ ਗਿਆ ਹਾਂਜੀ ਪਹਿਲੇ ਤਾਂ ਜਿਹੜਾ ਆਇਆ ਨਾ ਸਾਡਾ ਪਿੰਡ ਛੋਟਾ ਜਿਹਾ ਸੀਗਾ ਅੱਛਾ ਅਤੇ ਜਦੋਂ ਅਸੀਂ ਗੱਲ ਕੀ ਜਦੋਂ ਆਏ ਹਾਂ ਤਾਂ ਜਨਮ ਹੀ ਹੋਇਆ ਸੀ ਮੇਰਾ ਅਤੇ ਉਹਦੇ ਬਾਅਦ ਜਿਹੜੇ ਅਸੀਂ ਥੋੜ੍ਹੇ ਵੱਡੇ ਹੁੰਦੇ ਰਹੇ ਅਤੇ ਇਹਦੇ ਤੁਹਾਡਾ ਜਨਮ ਜਿਹੜਾ ਉੱਧਰ ਦਾ ਨਾ ਹਾਂਜੀ 15-12 ਸਿਆਲੀ ਦਾ ਮੇਰਾ ਅੱਛਾ ਤੁਸੀਂ ਵੇਖਿਆ ਤਾਂ ਕੀ ਕੁਝ ਵੇਖਿਆ ਸੀ ਅਸੀਂ ਵੇਖਿਆ ਤੇ ਇੱਧਰ ਚੜ੍ਹਦੇ ਬੰਨੇ ਕੰਜਰਾਂ ਦਾ ਬਾਗ ਸੀਗਾ ਬਹੁਤ ਵੱਡਾ ਬਾਗ ਸੀਗਾ ਅੱਛਾ ਹਾਂਜੀ ਤੇ ਉਹਦੇ ਪਰਦੇ ਪਾਸੇ ਇੱਕ ਧਾਵ ਸੀਗੀ ਤੇ ਨਾਲੋਂ ਇਹਦੇ ਸੜਕ ਲੈਂਦੇ ਪਾਸੇ ਦੀ ਸੜਕ ਜਿਹੜੀ ਦਿਨਾਂ ਨਗਰੋਂ ਆਉਂਦੀ ਸੀ ਤੇ ਪਿੰਡ ਦੇ ਦੱਖਣ ਪਾਸੋਂ ਦੀ ਲੰਘਦੀ ਸੀਗੀ ਉਹਦੇ ਲਾਗੋ ਜਾ ਲੰਘਦੀ ਸੀਗੀ ਤੇ ਲੋਕੀ ਇੱਥੇ ਬਾਗ ਵਿੱਚੋਂ ਅੰਬ ਉਂਬ ਹੋਰ ਬੜਾ ਚੱਲਦੇ ਬੂਟੇ ਕਾਹਦੇ ਸੀਗੇ ਸਾਰੇ ਅੰਬਾਂ ਦੇ ਬੂਟੇ ਸੀਗੇ ਦੇਸੀ ਸੀ ਕੁਝ ਕੁਝ ਸੀ ਆਪਣੇ ਜਿਹੜੇ ਉਦੋਂ ਫਲਾਂ ਦੇ ਹੁੰਦੇ ਸੀ ਫਲਾਂ ਦੇ ਬੂਟੇ ਹਾਂਜੀ ਤੇ ਜਿਸ ਵੇਲੇ ਅਸੀਂ ਕੋਈ 10-12 ਸਾਲ ਦੇ ਹੋਏ ਤੇ ਉਦੋਂ ਇਹ ਬਾਗ ਵੱਢਿਆ ਗਿਆ ਸੀ ਉਦੋਂ ਬਾਗ ਵੱਢਿਆ ਗਿਆ ਹਾਂਜੀ ਹਾਂਜੀ ਇੱਥੇ ਕੋਈ ਮਸਜਿਦਾਂ ਕਿੰਨੀਆਂ ਸੀ ਉਦੋਂ ਮਸਜਿਦਾਂ ਪਿੰਡ ਵਿੱਚ ਤੇ ਚਲੋ 2-3 ਹੈਗੀਆਂ ਸੀ ਅੱਛਾ ਤੇ ਬਾਹਰ ਇੱਕ ਵੱਡੀ ਅਕਬਰ ਦੀ ਮਸਜਿਦ ਹੈ ਅੱਛਾ ਇੱਕ ਕੰਧ ਮਸਜਿਦ ਹੈ ਉਦੋਂ ਈਦ ਕਹਿੰਦੇ ਆ ਹਾਂਜੀ ਉਹ ਇੱਧਰ ਉਹ ਦੱਖਣ ਪਾਸੇ ਹੈ ਤੇ ਇਹ ਪੱਛਮ ਪਾਸੇ ਹੈ ਹਾਂਜੀ ਤੇ ਪਿੰਡ ਵਿੱਚ 2-3 ਮਸਜਿਦਾਂ ਚ ਮੁਸਲਮਾਨਾਂ ਦੀਆਂ ਕਬਰਾਂ ਬਹੁਤ ਉੱਚੀਆਂ ਸੀਗੀਆਂ ਹਾਂਜੀ ਉੱਚੇ ਥਾਂ ਤੇ ਸੀ ਉੱਚੇ ਥਾਂ ਸੀ ਨਹੀਂ ਜਦੋਂ ਤੁਸੀਂ ਇੱਥੇ ਆਏ ਹੋ ਉਦੋਂ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਇੱਧਰੋਂ ਹਿਜਰਤ ਕਰਕੇ ਚਲੇ ਗਏ ਸੀ ਉੱਧਰ ਜਿਹਨੂੰ ਜਾਣਾ ਪੈ ਗਿਆ ਉਹਨਾਂ ਦੇ ਘਰਾਂ ਦੇ ਵਿੱਚ ਕਿਵੇਂ ਜੜਾ ਪਿਆ ਹੋਇਆ ਸੀ ਕੀ ਨਹੀਂ ਉਦੋਂ ਮੇਰੀ ਗੱਲ ਕਿ ਮੈਂ ਹੈ ਨਹੀਂ ਛੋਟਾ ਸੀ ਛੋਟੇ ਤੁਹਾਨੂੰ ਬਹੁਤ ਨਹੀਂ ਪਤਾ ਕੋਈ ਪਤਾ ਠੀਕ ਹੈ ਜੀ ਇਹ ਬਾਪੂ ਜੀ ਰਾਜ ਉਹ ਚੰਗਾ ਸੀ ਕਿ ਜਾਂ ਹੁਣ ਚੰਗਾ ਜੀ ਸਾਡੇ ਵਾਸਤੇ ਉਹ ਚੰਗਾ ਸੀ ਹਾਂ ਅੱਛਾ ਜੀ
ਉਸ ਰਾਤ 'ਚ ਕੀ ਗੱਲ ਸੀ ਚੰਗੀ? ਉਸ ਰਾਤ 'ਚ ਇਹ ਗੱਲ ਸੀ ਚੰਗੀ, ਫਿਰ ਕੋਈ ਚੰਗਾ ਕੋਈ ਮਾੜਾ ਹੋਵੇ, ਤਗੜਾ ਹੋਵੇ, ਕੋਈ ਬੇਫਿਕਰੀ ਸੀ। ਬੇਫਿਕਰੀ ਕੋਈ ਮਤਲਬ ਇਨਸਾਫ ਵਾਲੀ ਗੱਲ? ਇਨਸਾਫ ਕੋਈ ਲੁੱਟੀ ਲਾਟੀ ਨਹੀਂ ਸੀ, ਕੋਈ ਲੁੱਟ ਖੋਹ ਨਹੀਂ ਸੀ ਉਸ ਟਾਈਮ 'ਤੇ, ਕੋਈ ਗੱਲ ਇੱਦਾਂ ਦਾ ਕੋਈ ਧੱਕੇਸ਼ਾਹੀ ਨਹੀਂ ਸੀ ਹੁੰਦੀ ਕਿਸੇ ਨਾਲ, ਇਨਸਾਫ ਮਿਲਦਾ ਸੀ। ਹਾਂਜੀ ਹਾਂਜੀ ਹਾਂਜੀ। ਅਤੇ ਉਹ ਜਿਹੜਾ ਰਾਜ ਆ ਉਹ ਤੁਹਾਡੇ ਹਿਸਾਬ ਨਾਲ ਉਹ ਠੀਕ ਸੀਗਾ? ਹਾਂਜੀ ਠੀਕ। ਪਿੰਡ ਸਾਡਾ ਚਨਿਆਲ। ਅੱਛਾ। ਤਾਂ ਲਾਗਿਆ ਪਿੰਡ ਇੱਕ ਬੋਦਲਾਂ, ਕੁਰਵਾਲ, ਨਰਗਾਲ, ਬੱਕਰਵਾਲ, ਨਰੂੜ, ਕੋਟਲੀ, ਸਹਾਨਪੁਰ, ਆਪਣਾ ਆਪਣਾ ਜੰਗਲੇ, ਮੂਸੇਪੁਰ, ਲਵਾੜੀ, ਘਸੀੜਪੁਰ। ਤੁਹਾਡਾ ਨਾਂ ਕੀ ਹੈ, ਤੁਹਾਡੇ ਪਿਤਾ ਦਾ ਨਾਂ ਕੀ ਹੈ ਤੇ ਪਿੰਡ ਦਾ ਨਾਂ? ਲਕਸ਼ਮਣ ਦਾਸ। ਪਿਤਾ ਦਾ ਨਾਂ ਲਕਸ਼ਮਣ ਦਾਸ। ਅੱਛਾ। ਮੇਰੇ ਪਿਤਾ ਦਾ ਨਾਂ ਲਕਸ਼ਮਣ ਦਾਸ। ਅੱਛਾ। ਤੁਹਾਡਾ ਨਾਂ ਕੀ ਆ? ਲਾਜਪਤ ਰਾਏ। ਅੱਛਾ। ਤੇ ਪਿੰਡ ਤੁਹਾਡਾ ਕਿਹੜਾ ਸੀਗਾ? ਹਾਂਜੀ। ਉੱਥੇ ਪਿੰਡ ਤੁਹਾਡਾ ਕਿਹੜਾ ਸੀਗਾ? ਪਿੰਡ ਚਨਿਆਲ। ਹਾਂਜੀ, ਪਿੰਡ ਚਨਿਆਲ ਸੀਗਾ। ਜਿਹੜਾ ਪਿੰਡ ਚਨਿਆਲ ਆ ਨਾ, ਇਹ ਹੈਗਾ ਸੀਗਾ ਗੁਰਦਾਸਪੁਰ ਜ਼ਿਲ੍ਹੇ ਦੀ ਤਹਿਸੀਲ ਸ਼ਕਰਗੜ੍ਹ, ਸਾਂਝੇ ਪੰਜਾਬ ਵੇਲੇ ਉਹਦਾ ਇਹ ਪਿੰਡ ਚਨਿਆਲ ਸੀਗਾ। ਸਾਡੀ ਸਭ ਤੋਂ ਵੱਡੀ ਸਾਨੂੰ ਮੁਸ਼ਕਲ ਅੱਜ ਇਹ ਆਏਗੀ ਕਿ ਬਾਪੂ ਜੀ ਨੂੰ ਬਹੁਤ ਉੱਚਾ ਸੁਣਦਾ, ਉਂਝ ਇਹਨਾਂ ਦੀ ਉਮਰ ਜਿਹੜੀ ਆ ਲਗਭਗ 100 ਸਾਲ ਹੋ ਗਈ ਆ, ਅਤੇ ਇਹਨਾਂ ਨੂੰ ਬਹੁਤ ਉੱਚਾ ਸੁਣਦਾ, ਇਸ ਕਰਕੇ ਇਹ ਸਾਨੂੰ ਸਮੱਸਿਆ ਆਏਗੀ। ਅਤੇ ਇਹਨਾਂ ਨੂੰ ਜੋ ਕੁਛ ਸਾਨੂੰ ਇਹ ਕਹਿੰਦੇ ਆ ਸਾਨੂੰ ਉਹ ਹੀ ਕੁਛ ਸੁਣਨਾ ਪਏਗਾ, ਇਹਨਾਂ ਨੂੰ ਬਹੁਤਾ ਅਸੀਂ ਸਵਾਲ ਜਵਾਬ ਨਹੀਂ ਕਰ ਸਕਦੇ, ਥੋੜ੍ਹਾ ਥੋੜ੍ਹਾ ਕਰ ਸਕਦੇ ਹਾਂ। ਅੱਛਾ, ਦੱਸੋ ਕੀ ਕਹਿਣਾ ਚਾਹੁੰਦੇ ਤੁਸੀਂ? ਸ਼ਕਰਗੜ੍ਹ। ਹਾਂਜੀ। ਅੱਛਾ, ਦੱਸੋ ਕੀ ਕਹੋਗੇ? ਦੱਸੋ ਕਿਹਨੂੰ ਕੀ ਕਹਿਣਾ? ਦੱਸੋ ਤੁਸੀਂ, ਦੱਸੋ ਉੱਧਰ ਦੀ ਹਾਲਾਤ ਕੁਝ ਦੱਸੋ। ਭੁੱਲ ਵੀ ਗਿਆ ਜਿਹੜਾ ਕਹਿਣਾ ਸੀ। ਨਹੀਂ ਨਹੀਂ, ਦੱਸੋ ਕੀ ਕਹਿਣਾ ਸੀ? ਮੌਤ ਕੀ ਆ? ਮੈਂ ਮੁੜ ਕੇ ਗਿਆ ਨਹੀਂ, ਕਿ ਸੰਦੂਖੜੀ ਚੁੱਕਾ ਲਿਆ, ਮੈਂ ਗਿਆ ਹੀ ਨਹੀਂ, ਮੇਰੇ ਸਾਹਮਣੇ ਹੀ ਇਹ ਪਾਰ ਆ ਕੇ ਰਾਵੀਓ ਇੱਕ ਜਥਾ ਆਇਆ ਮੁਸਲਮਾਨਾਂ ਦਾ, ਉਹਦੇ ਨਾਲ ਲੱਗ ਪਈ, ਤਾਂ ਉੱਥੇ ਦੋ ਤਿੰਨ ਬੰਦੇ ਮਰ ਗਏ। ਮੈਂ ਨਹੀਂ ਗਿਆ ਮੁੜ ਕੇ ਉੱਧਰ ਰਿਸ਼ਤੇਦਾਰਾਂ ਦੇ, ਫਿਰ ਵੜ ਗਏ। ਫਿਰ ਕੋਈ 10-12 ਦਿਨਾਂ ਬਾਅਦ ਕਿਹਾ ਸਾਨੂੰ ਇੱਕ ਕੋਠਾ ਮਿਲਿਆ ਇਸ ਪਿੰਡ 'ਚ, ਅਤੇ ਫਿਰ ਉਹਦੇ ਨਾਲ ਗੁਜ਼ਰ ਕਰਦੇ ਰਹੇ। ਮੈਂ ਇਹ ਰਜਾਈ ਜਿਹੜੀ ਦਿੱਤੀ ਗੌਰਮੈਂਟ ਨੇ, ਉਹਦੇ 'ਚ ਰੂੰ 1 ਕਿਲੋ ਬਣਨਾ ਕਿ ਬਣਦਾ, ਬੁਰਾ ਕੋਈ ਰਜਾਈਆਂ ਨਹੀਂ ਕੋਲ, ਬਹੁਤ ਕੋਈ ਜ਼ਿੰਦਗੀ ਬਰਬਾਦੀ ਹੋ ਗਈ, ਮੇਰੇ ਕੋਲੋਂ ਗੱਲ ਨਹੀਂ ਹੁੰਦੀ। ਪਾਕਿਸਤਾਨ ਕਹਿੰਦਾ ਬਣਿਆ ਸੀ ਦੁਨੀਆ ਦਾ, ਆਪਣਾ ਹਿੰਦੁਸਤਾਨ ਕਹਿੰਦਾ ਬਣਿਆ ਦੁਨੀਆ ਦਾ, ਨਾਸ਼ ਬੜਾ ਹੋਇਆ। ਮੈਂ ਫਿਰ ਜਲੰਧਰ ਚਲੇ ਗਿਆ, ਕੋਈ ਕੰਮ ਨਹੀਂ, ਕਾਰ ਨਹੀਂ, ਥਨ ਕੰਮ ਸਿੱਖਿਆ ਖਰਾਦ ਦਾ, ਖਰਾਦ ਫਿਰ ਮੈਂ ਪੁਲਿਸ 'ਚ ਭਰਤੀ ਲਗਾ ਹੁਣ। ਹਾਂਜੀ। ਫਿਰ ਮੇਰੇ ਨਾਲ ਮੁੰਡੇ ਸੀ, ਉਹਨੇ ਮੈਨੂੰ ਹੋਣ ਦੇਣਾ, ਤੈਨੂੰ ਕੰਮ ਛੇਤੀ ਸਿਖਾ ਦਿੰਦੇ ਹਾਂ। ਤਾਂ ਫਿਰ ਰਹਿ ਗਿਆ, ਫਿਰ ਮੈਨੂੰ ਜ਼ਮੀਨ ਮਿਲ ਗਈ। ਜ਼ਮੀਨ ਮਿਲ ਗਈ ਤਾਂ ਫਿਰ ਉਹ ਪਟਵਾਰੀ ਨੇ ਮੈਨੂੰ ਸੁਨੇਹਾ ਭੇਜਿਆ ਚਿੱਠੀ, ਭਾਈ ਆ ਜਾ ਤੂੰ ਜ਼ਮੀਨ ਦਾ ਦਖਲ ਲੈ ਲੈ। ਉੱਥੇ ਇੱਕ ਜੱਜ ਰਹਿੰਦਾ ਹੁੰਦਾ ਸੀ ਦਰਬੂ ਜੀ ਦਾ, ਉਹ ਆਖਦਾ ਵੀ ਘਬਰਾਓ ਨਹੀਂ, ਜ਼ਮੀਨ ਤੁਹਾਨੂੰ ਮਿਲੇਗੀ, ਪਰ ਕੁਛ ਦਿਨਾਂ ਬਾਅਦ ਮਿਲੇਗੀ, 2-4 ਸਾਲ ਬਾਅਦ ਜ਼ਮੀਨ ਮਿਲੀ। ਫਿਰ ਕਹਿੰਦਾ ਹੋਸ਼ ਆਈ, ਮੈਂ ਬੁਰਾ ਹਾਲ, 500 ਲੜਕੀ ਜੀ ਜਲੰਧਰ ਮੈਂ ਰਿਹਾ ਕੰਪਾਂ 'ਚ, 500 ਲੜਕੀ ਜਿਹੜੀ ਆਈ ਸੀ ਫਟਰ ਉਧਰੋਂ, ਜਿਹੜੀ ਕੋਈ ਸਾਲ ਪਿੱਛੋਂ। ਫਿਰ ਉਹਨਾਂ ਨੂੰ ਕਹਾਂ ਵੀ ਕਿੱਥੋਂ ਕਿੱਥੋਂ ਲਿਆ ਕੇ ਸੁੱਟ ਦਿੱਤੀਆਂ ਜਲੰਧਰ, ਸੁੱਟ ਦਿੱਤੀਆਂ, ਤਾਂ ਫਿਰ ਆਖਣ ਜਾਓ ਆਉਂਦੀਆਂ, ਜਾਈਏ ਕਿੱਥੇ, ਸਾਨੂੰ ਕੀ ਪਤਾ ਮਾਂ ਪਿਓ ਮਰ ਗਏ ਦਾ ਕਿੱਥੇ ਹੈ ਜਾਂ ਕਿੱਥੇ ਨਹੀਂ। ਉਹ ਵੀ ਲੈ ਗਏ ਸੀ, ਉਹਦੀ ਬਲੋਚ ਮਿਲਟਰੀ ਲੈ ਗਏ ਸੀ ਇੱਧਰ, ਜਿਹੜੀਆਂ ਕੋਈ ਕੁੜੀਆਂ ਇੱਧਰ ਰੱਖ ਲਈਆਂ ਕੁਝ, ਉਹ ਵੀ ਲੈ ਗਏ ਥੋੜ੍ਹੀਆਂ, ਪਰ ਸਾਡੀਆਂ ਤਾਂ ਮੈਂ ਉਹਨਾਂ ਨੂੰ ਜਲੰਧਰ, ਮੈਂ ਉੱਥੇ ਰਹਿੰਦਾ ਸੀ ਕੈਂਪਾਂ 'ਚ, 500 ਲੜਕੀ ਆਈ ਸੀ ਸਾਡੀ ਵੀ ਮਿਲਟਰੀ ਜਿਹੜੀ ਦੂਸਰੀ ਕੀ ਨਾਂ ਸੀ ਉਹਦਾ, ਉਹ ਲਈ ਸੀ। ਇਹ ਦੇਖਣਾ ਖੱਜਲ ਹੋਇਆ 2-3 ਸਾਲ, ਜਿੰਨੇ ਸਾਡੀ ਜ਼ਮੀਨ ਨਹੀਂ ਮਿਲੀ, ਬੜੀ ਦੁਨੀਆ ਬਰਬਾਦ, ਦਾਣੇ ਛੋਲਿਆਂ ਦੀਆਂ ਰੋਟੀਆਂ ਅਤੇ ਛੋਲਿਆਂ ਦੀ ਦਾਲ। ਤਾਂ ਆਖਣਾ ਇੱਕ ਦੂਜੇ ਨੂੰ ਪੁੱਛਣਾ, ਭੈਣ ਕੀ ਚੜੇ ਦਾ ਸੂਟ ਹੈ? ਚੜੇ ਦਾ ਛੋਲਿਆਂ ਦੀ ਦਾਲ ਅਤੇ ਛੋਲਿਆਂ ਦੀਆਂ ਰੋਟੀਆਂ, ਸੂਟ ਹੀ ਹੋਇਆ, ਇੱਕੋ ਹੀ ਰੰਗ ਹੈ। ਬਹੁਤ ਮੁਸ਼ਕਲ ਦੁਨੀਆ ਭੁੱਖੀ। ਮੈਂ ਕਹਿੰਦਾ ਵੀ ਮੇਰੇ ਕੋਲ ਗੱਲ ਨਹੀਂ ਹੁੰਦੀ, ਜੋ ਕੁਛ ਪਾਕਿਸਤਾਨ ਉਹ ਆਪਣਾ ਮਨ ਪਾਕਿਸਤਾਨ ਆ ਦੇਖਣਾ, ਪਾਕਿਸਤਾਨ ਬਣਿਆ ਕਿ ਹਿੰਦੁਸਤਾਨ, ਇਹ ਪਾਕਿਸਤਾਨ ਤਾਂ ਫਿਰ ਇਹਨੇ ਆਪੋ ਬਣਾਇਆ ਕ, ਇਹ ਜਿਹੜਾ ਦਿੱਤਾ ਹਿੱਸਾ, ਉਦੋਂ ਤਾਂ ਹਿੰਦੁਸਤਾਨ ਹੀ ਮਤਲਬ ਯਾਦ ਹੋਇਆ, ਯਾਦ ਹੋਇਆ ਸੀ, ਅੰਗਰੇਜ਼ ਲੋਕ ਚਲੇ ਗਏ। ਇਹ ਬਾਪੂ ਜੀ ਦੱਸਦੇ ਨੇ ਉਸ ਟਾਈਮ ਬੜੀ ਕੱਟ ਵੱਟ ਹੋਈ, ਬੜੇ ਬੜਾ ਮੁਸ਼ਕਲ ਹੋਈ ਆ। ਦੱਸਾਂ ਜੀ। ਆਹ, ਤਾਂ ਤੁਸੀਂ ਉੱਥੋਂ ਕਿੱਦਾਂ ਨਿਕਲ ਕੇ ਆਏ ਉੱਥੋਂ? ਫਿਰ
ਕਦੋਂ ਨਿਕਲੇ ਉੱਥੇ ਪਿੰਡੋਂ ਤੁਸੀਂ ਆਪਣੇ? ਮਤਲਬ ਸਾਡਾ ਪਿੰਡ ਹੀ ਬੰਨੇ ਦੇ ਸੀ। ਅੱਛਾ। ਹਾਂ, ਸਾਨੂੰ ਕੋਈ ਐਡੀ ਨਹੀਂ ਹੋਈ, ਜਿਹੜੇ ਲੋਕ ਦੂਰੋਂ ਆਉਂਦੇ ਨੇ 20-30 ਮੀਲ ਤੋਂ, ਉਹਦਾ ਬੁਰਾ। ਹਾਂਜੀ, ਇੱਕ ਸਾਡੇ ਰਿਸ਼ਤੇਦਾਰ ਸੀ, ਉਹਦੀ ਨੂੰਹ ਖੋਲੇ ਹੁਣ। ਹਾਂਜੀ, ਫਿਰ ਉਹ ਵਿਚਾਰੀ ਉਹਦੇ ਕੋਲ ਜੈਲਦਾਰ ਸੀ ਮੁਸਲਮਾਨ, ਫਿਰ ਉਹਦੇ ਕੋਲ ਗਈ, ਆਖਣੀ ਮੇਰੀ ਨੂੰਹ ਖੋਲੀ ਹੈ, ਜੈਲਦਾਰ ਨੇ ਛਡਾਤੀ ਮੁਸਲਮਾਨ। ਮੁਸਲਮਾਨ ਜੈਲਦਾਰ ਉਹਨੇ ਛਡਾਤੀ। ਵਾਹ, ਬਹੁਤ ਚੰਗੇ ਲੋਕ ਸੀ ਮੁਸਲਮਾਨ ਕਿਹੜੇ ਵਿੱਚ? ਦੇਖੋ, ਸਾਰੇ ਮੁਸਲਮਾਨ ਭਾਈਚਾਰੇ ਲੋਕ ਮਾੜੇ ਨਹੀਂ ਸੀ, ਸਾਰੇ ਚੰਗੇ ਨਹੀਂ ਸੀ, ਇਸ ਤਰ੍ਹਾਂ ਸਾਰ ਮਧੁਰ 'ਚ ਲੋਕ ਚੰਗੇ ਮਾੜੇ ਹੁੰਦੇ ਹੀ ਨੇ। ਦੁਆਬਾ ਜੀ ਦੱਸ ਰਹੇ ਨੇ ਵੀ ਇਹਨਾਂ ਦੇ ਇੱਕ ਰਿਸ਼ਤੇਦਾਰ ਸੀ, ਉਹਨਾਂ ਦੀ ਨੂੰਹ ਖੋਲੀ, ਉਹਨਾਂ ਨੇ ਕਿਤੇ ਜਥਾ ਪਿਆ ਕੋਈ ਸ਼ਰਾਰਤੀ ਮੁਸਲਮਾਨ ਲੋਕਾਂ ਦਾ, ਅਤੇ ਉਹ ਜਿਹੜੀ ਔਰਤ ਸੀਗੀ ਉਹ ਮੁਸਲਮਾਨ ਲੰਬੜਦਾਰ ਕੋਲ ਗਈ, ਜੈਲਦਾਰ ਕੋਲ, ਵੀ ਮੇਰੀ ਨੂੰਹ ਖੋਲੀ ਆ ਇਹਨਾਂ ਨੇ, ਕੋਈ ਧਾੜਵੀਆਂ ਨੇ, ਕੋਈ ਮਾੜੇ ਅਨਸਰਾਂ ਨੇ। ਤਾਂ ਉਹ ਮੁਸਲਮਾਨ ਨੇ ਆਪ ਜਾ ਕੇ ਅਤੇ ਉਹਦੀ ਨੂੰਹ ਫਿਰ ਵਾਪਸ ਲਿਆ ਕੇ ਉਹਨੂੰ ਦਿੱਤੀ। ਬੜੀ ਸਾਡੇ ਪਿੰਡ ਦੀ ਲੜਕੀ, ਅੱਛਾ, ਉਹਦਾ ਕੋਈ 2 ਮਹੀਨੇ ਹੋਇਆ ਆਉਣਾ ਵਿਆਹ ਹੋਏ, ਤਾਂ ਉਹ ਸਮਾਨ ਉਹਨੇ ਵੀ ਉੱਥੇ ਲੈ ਆਉਂਦਾ, ਭਰਿਆਲ ਲੈ ਆਉਂਦਾ, ਤਾਂ ਇੱਕ ਪਤਾ ਨਹੀਂ ਕੀ ਰਹਿ ਗਿਆ, ਉਹ ਕੁੜੀ ਕਿਤੇ ਇਕੱਲੀ ਚੱਲ ਗਈ, ਉਹ ਜਥਾ ਆ ਗਿਆ ਉਹਨੇ ਫੜ ਲਈ। ਜਦ ਕੁੜੀ ਫੜ ਲਈ ਉਹ, ਤਾਂ ਫਿਰ ਉਹ ਇੱਕ ਲਾਲ ਗੁਜਰ ਹੁੰਦਾ ਸੀ, ਹੈਂ ਮੁਸਲਮਾਨ, ਉਹ ਉਹਦੇ ਵਾਲੇ ਕਰ ਗਿਆ ਜਥਾ, ਵੀ ਸਾਡੀ ਮਾਨ ਤਾਂ ਰੱਖੋ, ਅਸੀਂ ਜਲਾਲਾ ਪਿੰਡ ਉੱਥੇ ਜਾਣਾ, ਫਿਰ ਅਸੀਂ ਕਲਾਸਪੁਰ ਪਿੰਡ ਜਾਣਾ, ਬੇੜੀ ਜਾਣਾ, ਉਹ ਫਿਰ ਜਥਾ ਦਾ, ਅਤੇ ਇਹ ਅਸੀਂ ਲੈ ਜਾਂਗੇ ਤੁਹਾਡੇ ਕੋਲੋਂ। ਉਹ ਜਦੋਂ ਨਹੀਂ ਨਾ ਆਏ, ਤਾਂ ਕੋਈ ਅੱਧੀ ਕੁ ਰਾਤ ਹੋਈ ਨਾ, ਤਾਂ ਉਹ ਲਾਲ ਆਦਾ, ਤਾਂ ਕੁੜੀਏ ਮੈਂ ਤੈਨੂੰ ਦਰਿਆ ਠਪਾ ਦਿੰਦਾ, ਤਾਂ ਤੂੰ ਚੱਲ ਜਾਏਗੀ, ਅਸੀਂ ਚੱਲ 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 ਜਾਏਗੀ। ਉਹ ਫਿਰ ਦਰਿਆ ਨੂੰ ਵਿਚਾਰੇ ਨੇ ਅੱਧੀ ਰਾਤੀ ਲੰਘਾ ਤਾ, ਉਹ ਇਕੱਲੀ ਕੁੜੀ ਨੌਜਵਾਨ, ਉਹ ਫਿਰ 1.5 ਮੀਲ ਪਿੰਡ ਆਈ, ਇੱਥੇ ਆ ਗਈ। ਐਸੇ ਲੋਕ ਵੀ ਆਏ। ਬਾਪੂ ਜੀ ਦੱਸ ਰਹੇ ਨੇ ਕਿ ਇਹਨਾਂ ਦੇ ਪਿੰਡ ਦੀ ਇੱਕ ਕੋਈ ਨੂੰਹ ਸੀਗੀ, ਉਹ ਵਿਆਹੀ ਹੋਈ ਸੀ, ਅਤੇ ਉਹਦਾ ਕੋਈ ਸਮਾਨ ਪਿਛੜਿਆ ਗਿਆ, ਤਾਂ ਇਕੱਲੀ ਕੇ ਚਲ ਗਈ, ਉੱਥੇ ਜਥਾ ਪਿਆ, ਉਹਨਾਂ ਨੇ ਉਹਨੂੰ ਕਾਬੂ ਕਰ ਲਿਆ, ਅਤੇ ਉਹ ਪਿੰਡ ਦਾ ਲਾਲ ਦੀਨ ਨਾਂ ਦਾ ਮੁਸਲਮਾਨ ਸੀ, ਉਹਨੂੰ ਛੱਡ ਆਏ, ਉਹਦੇ ਕੋਲ ਛੱਡ ਆਏ, ਵੀ ਤੇਰੇ ਕੋਲ ਅਸੀਂ ਬਾਅਦ 'ਚ ਲੈ ਜਾਂਦੇ ਹਾਂ, ਕੋਈ ਹੋਰ ਪਿੰਡ ਲੁੱਟ ਪੁੱਟ ਲਈ ਉਹਨੇ ਚ। ਪਰ ਉਹ ਵੇਖੋ, ਅੱਲਾਹ 'ਤੇ ਇਮਾਨ ਰੱਖਣ ਵਾਲਾ ਮਨੁੱਖ ਸੀਗਾ, ਸੱਚਾ ਇਸਲਾਮ ਨੂੰ ਮੰਨਣ ਵਾਲਾ ਮਨੁੱਖ ਸੀਗਾ, ਜਿਸ ਨੇ ਉਹ ਬੇਟੀ ਨੂੰ ਕਿਹਾ, ਬੇਟੀ ਅੱਧੀ ਰਾਤ ਹੋ ਗਈ ਆ, ਜੇ ਤੈਨੂੰ ਮੈਂ ਦਰਿਆ ਭਰਿਆ ਰਾਵੀ ਪਾਰ ਕਰਾ ਦਿਆਂ, ਤਾਂ ਤੂੰ ਆਪਣੇ ਮੁਲਕ ਜਾ ਸਕਦੀ ਹੈ ਹਿੰਦੁਸਤਾਨ 'ਚ? ਉਹਨੇ ਕਿਹਾ ਮੈਂ ਜਾਊਂਗੀ, ਤਾਂ ਉਹ ਉਹਨੂੰ ਦਰਿਆ ਪਾਰ ਕੇ ਗਿਆ। ਦੇਖੋ, ਇਹ ਜਿੱਥੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਇਹਨਾਂ ਦੇ ਨਾਲ ਵਧੀਕੀ ਹੋਈ ਹੈ, ਇਹਨਾਂ ਦੇ ਪਿੰਡ ਦੇ ਵਿੱਚ ਧੱਕੇਸ਼ਾਹੀ ਹੋਈ ਆ, ਕੋਈ ਲੁੱਟ ਫੁੱਟ ਵੀ ਕੀਤੀ ਉਹਨਾਂ ਨੇ, ਉੱਥੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਬਚਾਇਆ ਵੀ ਇਹਨਾਂ ਨੂੰ ਆ। ਜੇ ਮੁਸਲਮਾਨ ਜਿਹੜੇ ਕੋਈ ਸ਼ਰਾਰਤੀ ਲੋਕ ਸੀਗੇ, ਉਹਨਾਂ ਨੇ ਇਹਨਾਂ ਦੇ ਪਿੰਡਾਂ ਨੁਕਸਾਨ ਕੀਤਾ, ਅਤੇ ਜਿਹੜੇ ਬਚਾਉਣ ਵਾਲੇ ਉਹ ਵੀ ਮੁਸਲਮਾਨ ਭਾਈਚਾਰੇ ਦੇ ਲੋਕ ਨੇ। ਇਸੇ ਤਰ੍ਹਾਂ ਜਿਹੜਾ ਇੱਧਰਲੇ ਬੰਨੇ ਚੜ੍ਹਦੇ ਬੰਨੇ ਵਾਲੇ ਪੰਜਾਬ ਆ, ਇੱਧਰੋਂ ਵੀ ਦੱਸ ਰਹੇ ਸਨ ਬਜ਼ੁਰਗ ਜਿਹੜੇ ਇੱਧਰ ਦੇ ਰਹਿਣ ਵਾਲੇ ਨੇ, ਉਹ ਦੱਸਦੇ ਵੀ ਜਦੋਂ ਇੱਧਰਲੇ ਬੰਨੇ ਜਿਹੜੇ ਮੁਸਲਮਾਨ ਭਾਈਚਾਰੇ ਲੋਕਾਂ ਨੂੰ ਮਾਰਦੇ ਸਨ, ਸਿੱਖਾਂ ਜਾਂ ਹਿੰਦੂ ਸ਼ਰਾਰਤੀ ਲੋਕ ਜਿਹੜੇ ਸੀਗੇ, ਜਿਨ੍ਹਾਂ ਲੋਕਾਂ ਦਾ ਮਜ਼ਹਬ ਵੀ ਇਹ ਹੁੰਦਾ ਕਿ ਆਪਾਂ ਲੁੱਟਣਾ ਪੁੱਟਣਾ ਆ, ਜਿਹੜੇ ਆਪਣੇ ਦੀਨ ਇਮਾਨ ਤੋਂ ਗਿਰੇ ਹੋਏ ਲੋਕ ਹੁੰਦੇ ਨੇ, ਜੇ ਉਹ ਕਿਸੇ ਹਿੰਦੂ ਮੁਸਲਮਾਨ ਭਾਈਚਾਰੇ ਲੋਕ ਨੂੰ ਮਾਰਦੇ ਨੇ, ਤਾਂ ਉਹਨੂੰ ਬਚਾਉਣ ਵਾਸਤੇ ਵੀ ਉਹ ਹੀ ਆਉਂਦੇ ਨੇ ਅੱਗੇ। ਚੰਗੇ ਲੋਕ ਜਿਹੜੇ ਰੱਬ ਦੇ ਸੱਚੇ 'ਤੇ ਵਿਸ਼ਵਾਸ ਰੱਖਣ ਵਾਲੇ ਲੋਕ ਨੇ, ਉਹ ਚਾਹੇ ਹਿੰਦੂ ਵੀ ਹੋ ਸਕਦਾ, ਸਿੱਖ ਵੀ ਨੇ, ਉਹ ਹੀ ਉਹਨਾਂ ਨੂੰ ਬਚਾਉਂਦੇ ਨੇ। ਅਤੇ ਬਜ਼ੁਰਗ ਵੀ ਆਪਣੀ ਆਤਮਿਕ ਕਥਾ ਦੱਸ ਦੱਸਦੇ ਬੜੇ ਭਾਵੁਕ ਜਿਹੇ ਹੋ ਜਾਂਦੇ ਨੇ, ਵੀ ਗੱਲ ਅਸਲ 'ਚ ਇਹ ਹੈ ਕਿ ਇਹਨਾਂ ਨੂੰ ਉੱਚਾ ਸੁਣਦਾ, ਜਿਸ ਕਰਕੇ ਇਹਨਾਂ ਨਾਲ ਅਸੀਂ ਉਹਦਾ ਖੁੱਲ੍ਹ ਕੇ ਗੱਲ ਨਹੀਂ ਕਰ ਸਕਦੇ, ਇਹਨਾਂ ਨੂੰ ਸੁਣਦੀ ਆਵਾਜ਼ ਸਾਡੀ ਘੱਟ ਸੁਣਦੀ ਹੈ। ਫਿਰ ਵੀ ਇਹ ਜਿੰਨਾ ਕਿ ਇਹਨਾਂ ਨੂੰ ਜਾਣਕਾਰੀ ਆ, 70 ਸਾਲ ਦਾ ਸਮਾਂ ਲੰਮਾ ਬੀਤ ਗਿਆ, ਅਤੇ ਇਹ ਜਿਹੜੇ ਆ ਕੋਸ਼ਿਸ਼ ਕਰਦੇ ਆ ਸਾਨੂੰ ਗੱਲ ਕਰਨ ਦੀ, ਪਰ ਨਾ ਇਹਨਾਂ ਕੋਲ ਭੁੱਲ ਜਾਂਦੇ ਆ। ਉਹ ਵੀ ਦੱਸਿਓ ਫਿਰ, ਜਦੋਂ ਤੁਹਾਡੇ ਪਿੰਡੋਂ ਉਸੋਂ ਤੁਸੀਂ ਤੁਰੇ ਹੋ, ਜਦੋਂ ਆਪਣੇ ਪਿੰਡੋਂ ਚੱਲੇ ਹੋ, ਆਪਣਾ ਘਰ ਬਾਰ ਛੱਡਿਆ, ਅਤੇ ਘਰ ਬਾਰ ਬੜਾ ਭਰਿਆ ਸੀਗਾ, ਸਮਾਨ ਪਿਆ ਸੀਗਾ, ਤਾਂ ਉਹ ਬੜਾ ਦੁੱਖ ਤਾਂ ਬੜਾ ਹੋਇਆ ਹੋਣਾ। ਦੁੱਖ ਤਾਂ ਹੁੰਦਾ ਹੀ ਹੈ, ਪਰ ਮੌਤ ਦੱਖਣ ਨਹੀਂ ਦਿੰਦੀ, ਘਰਾਂ ਸਾਹਮਣੇ ਲੱਭਦੀ ਸੀ ਨਠ। ਮੈਂ ਇੱਕੋ ਗੱਲ ਕਰਨੀ ਤੁਹਾਡੇ ਨਾਲ, ਸਮਾਨ ਦੀ ਵੀ ਕਮੀ, ਮੈਂ ਤਾਂ ਸਮਾਨ ਅਸੀਂ ਲੈਂਦਾ ਹੀ ਛੱਡ, ਪਸ਼ੂ ਹੀ ਜਿਹੜੇ ਗੱਡੇ ਗੁੱਡੇ ਹੁੰਦੇ ਸੀ ਉਹਨੇ ਦਿਨ 'ਚ, ਵੀ ਸਭ ਗੱਡਾ ਵੀ ਉੱਥੇ ਰਹਿ ਗਿਆ, ਪਸ਼ੂ ਨਾਲ ਬੱਜੇ ਦੇ ਰਹਿ ਗਏ, ਜਿਸਲੇ ਜਥਾ ਪਿਆ ਨਾ ਹੁੰਦਾ ਮੁਸਲਮਾਨਾਂ ਦਾ, ਜਥਾ ਪਿਆ ਉਹਦੇ ਨੂੰ ਜਲਾ ਲਿਓ, ਢੋਲ ਢਾਲ ਲੈ ਕੇ ਆਏ, ਉਹ ਫਿਰ ਜਥਾ ਜਿਹੜਾ ਪਿਆ ਤਾਂ ਲੋਕ ਨੱਠ ਆਏ, ਨੱਠ ਆਏ ਤਾਂ ਪਹਿਲੇ ਅਸੀਂ ਜਥੇ ਦੇ ਵਿੱਚ ਗੇਰ ਰੋਕਣ ਵਾਸਤੇ,
ਗਏ ਭਾਈ ਮੈਂ ਇੱਥੇ ਜਨਾਨੀਆਂ ਨੇ ਵਿਚਾਰੀਆਂ ਕੁੜੀਆਂ ਨੇ ਨੌਜਵਾਨਾਂ ਬੱਚੇ ਨੇ ਇਹ ਮਾਰ ਦੇਣਗੇ ਸਾਨੂੰ ਤਾਂ ਮੈਂ ਪਹਿਲੇ ਮਰੋ ਜਾ ਕੇ ਉੱਥੇ ਤਾਂ ਫਿਰ ਅਸੀਂ ਗਏ ਅਤੇ ਇੱਕ ਸਦੀਕ ਹੁੰਦਾ ਸੀ ਬ੍ਰਹਮਪੁਰ ਦਾ ਮੁਸਲਮਾਨ ਉਹ ਸਣ 'ਚ ਹੀ ਬੜੇ ਦਾ ਉਹ ਮੁੰਡਾ ਇੱਕ ਸੂਰਤ ਸਿੰਘ ਸੀ ਉੱਥੋਂ ਦਾ ਚੇਬੇ ਦਾ ਉਹਨੇ ਟੀਣ ਸੀ ਬੰਨੇ ਦਾ ਸਰਦਾਰ ਮੁੰਡਾ ਤਾਂ ਉਹ ਘੋੜੀ ਵੀ ਸੀ ਚੜੇ ਦਾ ਉਹਨੂੰ ਵਿੱਚ ਸਣ 'ਚੋਂ ਨਿਕਲ ਕੇ ਨਾ ਤਾਂ ਉਹਦਾ ਪਤਾ ਨਹੀਂ ਲੱਗਾ ਲੋਕਾਂ ਨੂੰ ਕਿਹੜੇ ਵੇਲੇ ਉਹਨੂੰ ਬਰਸੀ ਮਾਰੀ ਪੇਟ 'ਚ ਚਿਲਕੀ ਤਾਂ ਇੱਥੇ ਵੱਜੀ ਤਾਂ ਉਹ ਡਿੱਗ ਪਿਆ ਉਹ ਡਿੱਗ ਪਿਆ ਤਾਂ ਉਹਨੂੰ ਅਸੀਂ ਲੋਕ ਜਿਹੜੇ ਸਾਰੇ ਸੀ ਨਾ ਇਹਨਾਂ ਬਰਸੀਆਂ ਨਾਲ ਉਹਨੂੰ ਮਾਰ ਦਿੱਤਾ ਕਿਹਨੂੰ ਮਾਰਿਆ ਕਿਹਨੂੰ ਇੱਥੋਂ ਦਾ ਹੀ ਸਦੀਕ ਕੋਈ ਮੁਸਲਮਾਨ ਬ੍ਰਹਮਪੁਰ ਦਾ ਅੱਛਾ ਹਾਂ ਉਹ ਜਥੇ ਨਾਲ ਹੀ ਨਾ ਗੱਡੇ ਦਾ ਫਿਰ ਜਿਹੜਾ ਤਾਂ ਸਾਡਾ ਇੱਕ ਕਾਲਾ ਸਿੰਘ ਹੁੰਦਾ ਸੀ ਸਰਦਾਰ ਸੈਣੀ ਉਹਦੇ ਕੋਲ ਰਫਲ ਸੀ ਤਾਂ ਉਹ ਤਾਂ ਵਿਚਾਰਾ ਬੁੱਢਾ ਰਹਿੰਦਾ ਤਾਂ ਉਹ ਰਫਲ ਜਿਹੜੀ ਹੈ ਨਾ ਉਹ ਸੂਰਤ ਸਿੰਘ ਦਾ ਇੱਕ ਦੂਜੇ ਦੇ ਨਾਲ ਕੀ ਸੀ ਮੁੰਡੇ ਦਾ ਉਹ ਵੀ ਸਰਦਾਰ ਹੀ ਸੀ ਚੇਬੇ ਦਾ ਹੀ ਸੀ ਚੇਬੇ ਭਰਿਆਲ ਦੇ ਨਾਲ ਹੀ ਉਹ ਰਫਲ ਉਹਨੂੰ ਤਾਂ ਕਾਰ ਤੁਸੀਂ ਮਿਲ ਗਏ ਪੂਰੇ ਪਿੰਡ ਹੁੰਦਾ ਸੀ ਮੁਸਲਮਾਨ ਦਾ ਨਾਲ ਹੀ ਉੱਥੋਂ ਮਿਲ ਗਏ ਕਾਰਤੂਸ ਉਹ ਫਿਰ ਉਹਨੂੰ ਜਿਹੜੇ ਦੋ ਤਿੰਨ ਗੋਲੀਆਂ ਚਲਾਈਆਂ ਇੱਕ ਦੋ ਬੰਦੇ ਹੁੰਦੇ ਮਰੇ ਬਾਕੀ ਢੋਲ ਸੁੱਟ ਕੇ ਦੌੜ ਕੇ ਤੁਹਾਡਾ ਜਥਾ ਜਿਹੜਾ ਐਨ ਨੂੰ ਆ ਗਿਆ ਹਾਂਜੀ ਤੁਹਾਡਾ ਜਥਾ ਮੁੜ ਕੇ ਇੱਧਰ ਨੂੰ ਆ ਗਿਆ ਫਿਰ ਸਾਡੇ ਹਾਂ ਫਿਰ ਇੱਧਰ ਨੂੰ ਆ ਗਏ ਤੁਸੀਂ ਆਪਣੇ ਇੱਧਰਲੇ ਬੰਨੇ ਜਿਹੜੇ ਸਾਡਾ ਵਾਲਾ ਪਾਸਾ ਸੀ ਨਾ ਲੋਕਾਂ ਦਾ ਸਮਾਨ ਪਿਆ ਲੋਕ ਉੱਥੇ ਹੀ ਬੜੀਆਂ ਬੱਚੇ ਜਨਾਨੀਆਂ ਸਭ ਕੁਝ ਇਹ ਫਿਰ ਲੋਕ ਨੱਠ ਆਏ ਅਤੇ ਹੁਣ ਫਿਰ ਜਥਾ ਆ ਜਾਣਾ ਫਿਰ ਹੁੰਦਾ ਜਦੋਂ ਜਥਾ ਪਿਆ ਨਾ ਉਹ ਫਿਰ ਸਮਾਨ ਵੀ ਲੈ ਗਏ ਸਭ ਬੜਾ ਵੱਡਾ ਪਿਆ ਅਤੇ ਇਹ ਪਿੰਡ ਜਾਣ ਨੂੰ ਜੀ ਕਰਦਾ ਵੇਖਣ ਨੂੰ ਆਪਣਾ ਪਿੰਡ ਜੀ ਕੀ ਦੇਖਣਾ ਸ਼ਮਸ਼ਾਨ ਘਾਟ ਦਾ ਸ਼ਮਸ਼ਾਨ ਘਾਟ ਹੀ ਹੈ ਸਾਡੇ ਵਾਸਤੇ ਤਾਂ ਲੱਭੇ ਕਰਦਾ ਮੌਤ ਘਰਾਂ ਜਿਹੜੇ ਫਿਰਦੇ ਇਕੱਲੇ ਇਕੱਲੇ ਲੋਕ ਸਮਾਨ ਲੈਣ ਲਈ ਮੈਂ ਡਰ ਆਉਂਦਾ ਹੁਣ ਵੀ ਗੇਮ ਮਾਰਿਆ ਕਿਸੇ ਨੇ ਹੁਣ ਵੀ ਮਾਰਿਆ ਜਾਣ ਕੰਬੀ ਹੈ ਮੈਂ ਇੱਕ ਸੰਦੂਖੜੂ ਜੇ ਲਿਆਂਦਾ ਤਾਂ ਬੇੜੀ ਦੇ ਵਿੱਚ ਮਿਲਿਆ ਨਹੀਂ ਜਗ੍ਹਾ ਪੈਸੇ ਬੜੇ ਲੈਣ ਇੰਨਾ ਨਾ ਪਾਣੀ ਸੀ ਆ ਰਾਵੀ ਦੇ ਵਿੱਚ ਮੈਂ ਇੰਨਾ ਨਾ ਪਾਣੀ ਲੰਘਿਆ ਹੋਰ ਵੀ ਮੇਰੇ ਵੱਲ ਦੇਖ ਕੇ ਕਈ ਪੈ ਗਏ ਮੁਸਲਮਾਨ ਵੀ ਇੱਧਰ ਆਏ ਕਰਦੇ ਸੀ ਉਹ ਵੀ ਪੈ ਗਿਆ ਸਾਧ ਸਲਾਮ ਮੈਂ ਸਾਧ ਸਲਾਮ ਹੀ ਤਾਂ ਕਹਿ ਤੂੰ ਵੀ ਡੁੱਬੇਗਾ ਨਾ ਮੈਂ ਹਾਂਜੀ ਉਹ ਫਿਰ ਅਸੀਂ ਜਲਾਇਆ ਤਾਂ ਫਿਰ ਉਹਦਾ ਜਥਾ ਆਇਆ ਮੁਸਲਮਾਨਾਂ ਦਾ ਉਹ ਫਿਰ ਹੈ ਨਹੀਂ ਉੱਥੇ ਇੱਧਰ ਦੇ ਲੋਕ ਪੈ ਗਏ ਉਹਨਾਂ ਨੂੰ ਲੁੱਟਣ ਲਈ ਉਹ ਮਾਏ ਮੁਸਲਮਾਨ ਪਏ ਉਹਨਾਂ ਦੋ ਬੰਦੇ ਮਾਰ ਹੜੇ ਮਾਈਏ ਮਾਰ ਕੇ ਫਿਰ ਚੁੱਕ ਸਮਾਨ 'ਤੇ ਤੁਰ ਗਏ ਤਿੰਮੋ ਦੇ ਪੱਟਣ ਉੱਦਾਂ ਜੀ ਕਰਦਾ ਜਾਣ ਨੂੰ ਪਿੰਡ ਕਿਤੇ ਜੇ ਮੌਕਾ ਮਿਲੇ ਤਾਂ ਆਪਣਾ ਪਿੰਡ ਵੇਖਣ ਨੂੰ ਮੈਂ ਗਿਆ ਦੋ ਤਿੰਨ ਵਾਰੀ ਸੁਖਣੇ 'ਚ ਸੁਖਣੇ 'ਚ ਗਿਆ ਫਿਰ ਚਲੇ ਜਾਂਦਾ ਫਿਰਦਾ ਤਾਂ ਜਦੋਂ ਪਤਾ ਲੱਗ ਜਾਂਦਾ ਨਾ ਵੀ ਇਹ ਹਿੰਦੂ ਆ ਗਿਆ ਇੱਧਰ ਤਾਂ ਫਿਰ ਮੈਂ ਲੁਕਦਾ ਫਿਰਦਾ ਬੜ ਕੇ ਇੱਧਰ ਬੜ ਜਾਣ ਫਿਰ ਅੱਜ ਨਹੀਂ ਮੁੰਡੇ ਮਰ ਗਿਆ ਮੈਂ ਸਰ ਬਾਪੂ ਜੀ ਕਹਿੰਦੇ ਕਿ ਮੈਂ ਸੁਪਨੇ 'ਚ ਦੋ ਤਿੰਨ ਵਾਰੀ ਪਿੰਡ ਗਿਆ ਅਤੇ ਮੈਨੂੰ ਉੱਥੇ ਡਰ ਆਉਂਦਾ ਜਦੋਂ ਲੱਗਦਾ ਮੈਨੂੰ ਆਵਾਜ਼ਾਂ ਮੇਰੇ ਕੰਨਾਂ 'ਚ ਪੈਂਦੀਆਂ ਵੀ ਉਹ ਹਿੰਦੂ ਆ ਗਿਆ ਵੇਖੋ ਅਸਲ ਇਹ ਤਰਾਸਦੀ ਹੈ ਸਾਡੀ ਜੋ ਇਹਨਾਂ ਨੇ ਵੇਖਿਆ ਜੋ ਇਹਨਾਂ ਨੇ ਉਹ ਸਮਾਂ ਦੇਖਿਆ ਉਹ ਇਹਨਾਂ ਨੂੰ ਯਾਦ ਆ 70-75 ਸਾਲ ਦਾ ਸਮਾਂ ਬੀਤ ਗਿਆ ਇਹਨਾਂ ਨੂੰ ਉਹ ਗੱਲਾਂ ਭੁੱਲਦੀਆਂ ਨਹੀਂ ਇਹਨਾਂ ਨੂੰ ਉਹ ਗੱਲਾਂ ਭੁੱਲਦੀਆਂ ਨਹੀਂ ਗਈਆਂ ਜਿਹੜੀਆਂ ਇਹਨਾਂ ਨੇ ਉਹ ਸਮੇਂ ਦੇ ਵਿੱਚ ਵੇਖੀਆਂ ਨੇ ਅਤੇ ਵੇਖੋ ਉਹ ਦੱਸ ਰਹੇ ਸਨ ਵੀ ਉੱਥੇ ਮੈਨੂੰ ਮੌਤ ਦਿਖਦੀ ਆ ਵੱਡਿਆਂ ਦਾ ਜਿਹੜੀ ਜਗ੍ਹਾ ਹੁੰਦੀ ਜਿੱਥੇ ਜਨਮ ਹੁੰਦੀ ਹੈ ਵੇਖਣ ਨੂੰ ਤਾਂ ਦਿਲ ਕਰਦਾ ਹੀ ਆ ਪਰ ਹਾਲਾਤ ਇਹਨਾਂ ਨੇ ਇਹੋ ਜਿਹੇ ਵੇਖਿਆ ਵੀ ਉੱਧਰ ਨੂੰ ਮੂੰਹ ਕਰਨ ਨੂੰ ਦਿਲ ਨਹੀਂ ਕਰਦਾ ਵੇਖੋ ਪੰਜਾਬ ਦੀ ਵੰਡ ਹੋਈ 1947 ਦੀ ਵੰਡ ਵੇਲੇ ਜਿਹੜੀ ਆ ਉਹ ਪੰਜਾਬ ਵੰਡਿਆ ਗਿਆ ਪੰਜਾਬ ਵੀ ਕਰਦਾ ਗਿਆ ਉਹ ਦਿਲ ਵੰਡੇ ਗਏ ਲੋਕਾਂ ਦੇ ਜਿਹੜੇ ਸਾਡੇ ਪੰਜ ਪਾਣੀ ਸੀ ਦਰਿਆ ਪੰਜ ਉਹ ਵੀ ਢਾਈ ਵੰਡੇ ਗਏ ਇੱਥੋਂ ਤੱਕ ਤਰਾਸਦੀ ਸਾਡੇ ਪੰਜਾਬੀਆਂ ਦੀ ਹੋਈ ਦੁਨੀਆ ਭਰ ਦੇ ਵਿੱਚ ਕਿਤੇ ਮਿਸਾਲ ਨਹੀਂ ਮਿਲਦੀ ਕਿ ਕਿਸੇ ਕੌਮ ਨੇ ਆਪਣੇ ਕੌਮ ਦੇ ਬੰਦਿਆਂ ਨੂੰ ਖੁਦ ਮਾਰਿਆ ਹੋਵੇ ਅਤੀ ਲੋਕਾਂ ਦੀ ਧੀਆਂ ਭੈਣਾਂ ਦੀ ਜਿਹੜੀਆਂ ਇੱਜ਼ਤਾਂ ਰੁੜੀਆਂ ਹੋਣ ਔਰ ਆਪਣੀਆਂ ਦੀਆਂ ਹੀ ਅਤੇ ਕੀਤਾ ਵੀ ਆਪਣਿਆਂ ਨੇ ਦੇਖੋ ਮੁਲਕ ਦੀ ਆਜ਼ਾਦੀ ਦੀ ਵਾਸਤੇ ਜਿੱਥੇ ਸਾਡੇ ਹਿੰਦੂ ਸਿੱਖ ਅਤੇ ਮੁਸਲਮਾਨ ਭਰਾਵਾਂ ਨੇ ਸਾਂਝੇ ਰੂਪ ਦੇ ਵਿੱਚ ਹੰਬਲਾ ਮਾਰ ਕੇ ਬੜੀ ਜਦੋਜਹਿਦ ਕਰਕੇ ਦੇਸ਼ ਨੂੰ ਆਜ਼ਾਦ ਕਰਵਾਇਆ ਅੰਗਰੇਜ਼ ਗੋਰੇ ਹਾਕਮਾਂ ਤੋਂ ਉੱਥੇ ਲੋੜ ਚਾਹੀਦਾ ਤਾਂ ਇਹ ਸੀ ਵੀ ਉਸ ਵੇਲੇ ਨੂੰ ਬੜਾ ਖੁਸ਼ੀਆਂ ਅਤੇ ਖੇੜਿਆਂ ਨਾਲ ਮਨਾਇਆ ਜਾਂਦਾ ਪਰ ਹੋਇਆ ਕੀ ਕਿ ਦੇਸ਼ ਦੀ ਵੰਡ ਹੋਣ ਦੇ ਨਾਲ ਹੀ ਜਿਹੜਾ ਕਤਲੋਗਾਰ ਦਾ ਦੌਰ ਚੱਲ ਪਿਆ ਅਤੇ ਇੱਧਰਲੇ ਬੰਨੇ ਉੱਠ ਕੇ ਉੱਧਰਲੇ ਬੰਨੇ ਇੱਕ ਸਰਕਾਰੀ ਅਤੇ ਗੈਰ ਸਰਕਾਰੀ ਅੰਕੜਿਆਂ ਦੇ ਮੁਤਾਬਕ ਕੋਈ 10 ਕੁ ਲੱਖ ਦੇ ਕਰੀਬ ਜਿਹੜੇ ਆ ਪੰਜਾਬੀ ਜਿਹੜੇ ਉਹਨਾਂ 'ਚ ਬੇਗੁਨਾਹ ਕਤਲ ਹੋਏ ਅਤੇ ਕੋਈ 1 ਕਰੋੜ ਦੇ ਕਰੀਬ
ਜਿਹੜੇ ਪੰਜਾਬੀ ਪਰਿਵਾਰ ਨੇ ਇੱਧਰੋਂ ਉੱਧਰ ਅਤੇ ਇੱਧਰੋਂ ਇੱਧਰਲੇ ਬਣੇ ਗਏ, ਬੜੇ ਬੜੇ ਭਰੇ ਘਰ ਜਿਹੜੇ ਇਹਨਾਂ ਨੂੰ ਛੱਡ ਦਿੱਤੇ। ਜਦੋਂ ਇਹ ਆਪਣੀ ਆਤਮ ਕਥਾ ਇਹਨਾਂ ਪੁੱਛੀ ਦੀ ਆ, ਗੱਲ ਕਰੀ ਦੀ ਆ, ਤਾਂ ਭਾਵੁਕ ਹੋ ਜਾਂਦੇ ਨੇ ਅਤੇ ਕਈ ਵਾਰ ਇਹ ਰੋਣ ਲੱਗ ਜਾਂਦੇ ਨੇ ਉਹ ਸਮਾਂ ਯਾਦ ਕਰਕੇ। ਇਹ ਸਮਾਂ ਹੀ ਉਹ ਇਸ ਤਰ੍ਹਾਂ ਦਾ ਸੀਗਾ। ਅੱਜ ਦਾ ਜਿਹੜਾ ਸਾਡਾ ਗੱਲਬਾਤ ਦਾ ਵਿਸ਼ਾ ਸੀਗਾ, ਇਹਨੂੰ ਇੱਥੇ ਅਸੀਂ ਸਮਾਪਤ ਕਰਦੇ ਹਾਂ। ਇਸ ਤੋਂ ਬਾਅਦ ਤੁਹਾਨੂੰ ਅਸੀਂ ਹੋਰ ਕਿਸੇ ਪਿੰਡ, ਕਿਸੇ ਹੋਰ ਸ਼ਹਿਰ, ਕਿਸੇ ਹੋਰ ਜ਼ਿਲ੍ਹੇ 'ਚ ਲੈ ਚੱਲਾਂਗੇ, ਜਿੱਥੇ ਜਾ ਕੇ ਤੁਹਾਨੂੰ ਇਹ ਸੰਨ 47 ਦੀ ਵੰਡ ਵੇਲੇ ਦੇ ਜਿਹੜੇ ਬਜ਼ੁਰਗ ਨੇ, ਜਿਹੜੇ ਉਹ ਅੱਖੀ ਡਿੱਠੇ ਗਵਾਹ ਨੇ ਉਸ ਸਮੇਂ ਦੇ, ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਉਹਨਾਂ ਚਿਰ ਲਈ ਸਾਡੇ ਸਾਂਝ ਪੰਜਾਬ ਦੀ ਚੈਨਲ ਨੂੰ ਦੀ ਟੀਮ ਨੂੰ ਦਿਓ ਛੁੱਟੀ। ਰੱਬ ਰਾਖਾ। ਧੰਨਵਾਦ।